जस टीवी देख रहे तुसी, मैं केपी सिंह तुहाडा स्वागत करता। पंजाब दे विच कल्ली रुजगार की समस्या नहीं है कि पूरे मुल्क विच है की है, तो जे इस तो अगे करिए तो पूरी दुनिया दे विच रुजगार की समस्या है की है। इस नूं बेरोजगारी के आंकड़ा जोड़ के देखा जाता, पर बेरोजगारी के आंकड़े जिहड़े वो किन्ने सटीक होंदे आ ते उन्हां दा विश्लेषण किन्ने वधिया तरीके दा हुंदा, सवाल यह भी बहुत महत्वपूर्ण हैगा। सरकारां जदों बनदियां चोणां दे विच वादे करदियां कि असीं इन्ना रुजगार देवांगे, क्योंकि नौजवान की वोट लैनी होंदी है तो फिर नौजवान को कुछ तो कहना पवेगा। कोई मोबाइल कहिंदा, कोई रुजगार कहिंदा, इस तो अगे वध जांदे आ लैपटॉप कहिंदे आ, इस तो अगे वध जांदे आ तो होर बहुत कुछ कहिंदे आ, अगे आने वाले समय से होर भी लारे आउणगे। पर सवाल इक्को ही आ, सरकार कोले मौके हैगे आ? असीं इक्को सवाल पुछांगे, रुजगार कित्थे वंड रही है सरकार? सुभाविक है रुजगार की गल होगी, राजनीति भी होगी। अज बहस इस करके करनी पै रही है क्योंकि सरकार ने फिर अनाउंस किया 12 से 22 नवंबर तक लगने वाले रुजगार मेले लिए सरकार तैयारियां कर रही है। प्राइवेट सैक्टर 82,000 नौकरियां मुहैया कराने का सरकार का दावा। घर घर रुजगार योजना सारे जिलों में मजबूत करने कदम चुके निर्देश दिए गए। रुजगार उत्पादन और सिखलाई विभाग 24 घंटे रुजगार हेल्पलाइन की शुरुआत करे, ये भी दिशा निर्देश जारी किए गए। विदेशों में रुजगार संबंधी सैल स्थापित करने विभाग को कह दिया गया। 4,13,000 नौजवानों को रुजगार मुहैया करवाने के आदेश जारी किए गए। सरकार का दावा है कि औसतन प्रतिदिन 700 नौजवानों को रुजगार मुहैया करवाया गया। 23 नवंबर तो सारे 22 जिलों में ब्यूरो ऑफ इंप्लायमेंट एंड इंटरप्राइज का यह भी स्थापना करने का ऐलान किया गया। सवाल एक पूछा गया, सवाल असं यह पूछा कि घर घर रुजगार देने के दावे वाले पंजाब सरकार के रुजगार मेलों का सच की है? इस सवाल पर चर्चा करांगे। खास पैनल साडा मौजूद हैगा, कोशिश करांगे संजीदा चर्चा होवे क्योंकि रुजगार से राजनीति बहुत होंगी है, तो सरकार को भी कहने कुछ है नहीं गा, तो सवाल इन्होंने तो पूछने जरूर है कि कहेगी की सरकार। अच्छ डॉक्टर पहलागर माहर के तौर पर साडा मौजूद रहेंगे, एक्सपर्ट ने। डॉक्टर पहलागर तुहाडा बहुत स्वागत है। तारा संधु कांग्रेस तो ने, संधु साहब तुहाडा बहुत स्वागत है। मदनदीप सीनियर पत्रकार ने, देश सेवा के संपादक ने। मदनदीप की कलम बहुत कुछ लिखी जाती रुजगार पर, इन्होंने सुनने की कोशिश करा कि कलम चो कुछ निकलिया कि नहीं निकलिया, सरकार तक असर होंगे कि नहीं होंगे। मनदीप तुहाडा बहुत स्वागत है। नील गर्ग आम आदमी पार्टी दुआ वादे इन्होंने बहुत व्डे व्डे किए। नील गर्ग साहब तुहाडा बहुत स्वागत है। सब तो पहले सवाल संधु साहब तुहानू करना चाहूँगा। संधु साहब, सरकार तुहाडी है नुमाइंदा, तुसीं सरकार ते रुजगार तुसीं दे रहे हो, प्राइवेट कंपनियां दी प्लेसमेंट ते मोहर ला रहे हो, विरोधी इल्जाम लगा रहे, की जवाब दोगे? पहली गल तो यह है कि जिहड़ा रुजगार का कंसैप्ट है वह साडा आम धारणा यह बनी है भी रुजगार तो भाव सरकारी नौकरी, जदों के रुजगार का मतलब दूजा भी है। जदों असीं छोटे छोटे सी एक कहावत हुंदी सी कि उत्तम खेती मध्यम व्यापार निखिध चाकरी, ते हुण सब तो उपर आ गया भी सरकारी नौकरी होवे उहदे च सिक्योरिटी हुंदी है, ते उस तरीके दा। कैप्टन अमरिंदर सिंह सरकार ने इस कंसैप्ट नूं दूजे तरीके नाल लिया है कि सरकारी नौकरी प्राइवेट इंस्टीट्यूशन दे विच मेले लाओ, मोर आवधि लाओ ते करां नूं जाओ। नहीं नहीं, ये नहीं गल। 200 दे करीब कंपनियां जिहड़ियां उहनां दे सरकारी डिपार्टमेंट दे पोर्टल ते रजिस्टर्ड होईआं, और जिथे जिथे जो डिमांड आई उही उत्थे भेजा गया। इसे करके 4,13,000 नूं दे चुके हुण तक, जिहदे विच 32,000 सरकारी नौकरियां भी शामिल। इस करके हुण इस नूं वधाया जा रहा, हुण 8,300-8,200 हुण दित्तियां जाणगीआं, 82,000 नौकरियां, 82,000 नौकरियां। और इहदे तों अलावा होर बड़े सैक्टर है जिन्हां दे विच ध्यान देण दी लोड़ है, जिवें हुण फॉर एग्जाम्पल पेंडू एरिए दे विच अजे भी 35% रुजगार एग्रीकल्चर नाल जुड़िया होया, जां 1905 तों जदों मनरेगा 2005 तों मनरेगा शुरू कीती है, मनरेगा तां हुण 5 एकड़ तक लै गए, भी 5 एकड़ वाला किसान भी उहदे विच सहूलियत कर सकदा है, उहदे भी कार्ड बन सकदे आ, और उह आपदे खेत च जां होर काम च उह रुजगार लै सकदा। मैं आऊंगा तेरे कोल। नील गर्ग साहब, आम आदमी पार्टी ने बहुत वड्डे दावे कीते सी, पंजाब कोल इन्नी पोटेंशियल हैगी रुजगार दी? मैं जवाब देना चाहवांगा बिल्कुल। कहिंदे बेगानी शादी में अब्दुल्ला दीवाना, ते अज कांग्रेस जिहड़ी दी पार्टी है जां कांग्रेस दी सरकार है उहदे हालात हो गए आ, ते ये जिहड़ी प्लेसमेंट है कोई नवी नहीं होण लगी। प्लेसमेंट जदों ते ये कॉलेजेस बने हैं, यूनिवर्सिटियां बनियां, उदों दी हर साल ही जानी कि प्लेसमेंट होंदी है, पूरे मुल्क दे विच होंदी हैगी है। पर ये जिहड़ा हैगा उस ते तुसीं कर रहे, सियासत तुसीं कर रहे, तुहाडे कोल की प्लान सीगा जिहड़ा तुसीं मैनिफेस्टो विच कहा सी? तुहाडे कोल की प्लान सी, कोई आदा ब्लूप्रिंट दस दो ना तुसीं। साडे कोल जे पंजाब कोल इन्नी पोटेंशियल हैगी है, सेंटर कोल हैगी है, नौकरियां कित्थों आणगीआं? सियासत तुसीं सारे करदे हो, ਇਹ ਜਿਹੜਾ ਵਿਸ਼ਾ ਹੈਗਾ ਸਿਆਸਤ ਦਾ ਵਿਸ਼ਾ ਹੈ ਹੀ ਨਹੀਂ ਹੈ, ਇਹ ਲੋਕਾਂ ਦੇ ਰੁਜ਼ਗਾਰ ਨਾਲ ਜੁੜਿਆ ਹੋਇਆ ਵਿਸ਼ਾ, ਅਤੇ ਜੇ ਕੋਈ ਇਹਦੇ 'ਤੇ ਸਿਆਸਤ ਕਰਦਾ ਤਾਂ ਮੈਨੂੰ ਲੱਗਦਾ ਸਭ ਤੋਂ ਬੜੀ ਗੱਲ ਇਹ
ਉਹ ਹੈਗੀ ਆ ਜੇ ਪੰਜਾਬ ਤੇ ਸਿਆਸਤ ਨਹੀਂ ਕਰ ਰਹੇ ਬਿਲਕੁਲ ਸਿਆਸਤ ਨਹੀਂ ਕਰ ਰਹੇ ਨਹੀਂ ਤਾਂ ਸਰਕਾਰ ਨੂੰ ਦੱਸ ਦੋ ਵੀ ਅਸੀਂ ਇਦਾਂ ਦੇ ਨੌਕਰੀਆਂ ਤੁਸੀਂ ਦੱਸੋ ਜੀ ਅੱਜ ਇਹ ਜਦੋਂ ਜਿਹੜੀ ਕਾਂਗਰਸ ਦੀ ਸਰਕਾਰ ਹੈਗੀ ਹੈ ਅੱਜ ਪੰਜਾਬ ਦੇ ਵਿੱਚ ਉਹ ਨੌਕਰੀਆਂ ਲੋਕਾਂ ਦੀਆਂ ਲੈ ਰਹੀ ਹੈ ਅਧਿਆਪਕ ਜਿਹੜੇ ਸੰਘਰਸ਼ ਤੇ ਨੇ ਆਂਗਨਵਾੜੀ ਵਰਕਰ ਸੀ ਜਿਹੜਾ ਆਸ਼ਾ ਵਰਕਰ ਸੀ ਸਾਰੇ ਅੱਜ ਸੰਘਰਸ਼ ਦੇ ਰਾਹ ਤੇ ਹੈਗੇ ਹੈ ਇਹ ਉਹਨਾਂ ਦੀ ਤਨਖਾਹਾਂ ਘਟਾ ਰਹੀ ਜਿਹੜੇ ਦਸ ਦਸ ਸਾਲਾਂ ਦੇ ਉੱਤੇ 45-45 ਹਜ਼ਾਰ ਰੁਪਏ ਦੇ ਉੱਤੇ ਨੌਕਰੀ ਕਰਦੇ ਸੀ 15,000 ਰੁਪਏ ਜਾਂ 10,300 ਰੁਪਏ ਦੇਣ ਦੀ ਗੱਲ ਕਰ ਰਹੇ ਹੈਗੇ ਹੈ ਜਦਕਿ ਜੇ ਤੁਸੀਂ ਬਲੂ ਪ੍ਰਿੰਟ ਦੀ ਗੱਲ ਕਰਦੇ ਹੋ ਇਸੇ ਸਮੇਂ ਦੇ ਦਰਮਿਆਨ ਅਸੀਂ ਦਿੱਲੀ ਦੇ ਵਿੱਚ ਹਾਲਾਂਕਿ ਬੀਜੇਪੀ ਸਾਨੂੰ ਕੋਈ ਸਪੋਰਟ ਨਹੀਂ ਕਰਦੀ ਸਾਰੇ ਹਰ ਕੰਮ ਦੇ ਵਿੱਚ ਡਿੱਕਾ ਡਾਉਂਦੀ ਆ ਪਰ ਉਸ ਸਮੇਂ ਦੇ ਦਰਮਿਆਨ ਤੁਸੀਂ ਦੱਸੋ ਅਸੀਂ ਕਦੇ ਪੈਸੇ ਦਾ ਰੋਣਾ ਰੋਇਆ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ ਸਾਡੇ ਦੇ ਪੰਜਾਬ ਦਾ ਮੁਕਾਬਲਾ ਕੀਤਾ ਜਾ ਸਕਦਾ ਨਹੀਂ ਇੱਕ ਮਾਡਲ ਪੰਜਾਬ ਦਾ ਮੁਕਾਬਲਾ ਕੀਤਾ ਬਿਲਕੁਲ ਇੱਕ ਮਾਡਲ ਹੈ ਉਹ ਦਿੱਲੀ ਗਵਰਨਮੈਂਟ ਜਿਹੜੀ ਗਵਰਨੈਂਸ ਇੱਕ ਮਾਡਲ ਹੈਗੀ ਹੈ ਤੇ ਉਹ ਜਿਹੜਾ ਮਾਡਲ ਹੈਗਾ ਇੱਥੇ ਵੀ ਲਾਗੂ ਕੀਤਾ ਜਾ ਸਕਦਾ ਹਾਂ ਇੱਥੋਂ ਦੀਆਂ ਕੋਈ ਸਮੱਸਿਆਵਾਂ ਵੱਖਰੀਆਂ ਹੋ ਸਕਦੀਆਂ ਨੇ ਪਰ ਉਹ ਮਾਡਲ ਜੇ ਉੱਥੇ ਲਾਗੂ ਹੋ ਸਕਦਾ ਇੱਥੇ ਲਾਗੂ ਕਿਉਂ ਨਹੀਂ ਹੋ ਸਕਦਾ ਜੇ ਪੰਜਾਬ ਦੇ ਵਿੱਚ ਜੇ ਇਹਨਾਂ ਨੇ ਪੰਜਾਬ ਮਾਡਲ ਕਿਹੜਾ ਐਲਜੀ ਤੇ ਮੁੱਖ ਮੰਤਰੀ ਲੜਦੇ ਰਹਿਣ ਨਹੀਂ ਹਾਂ ਫਿਰ ਇਹ ਤਾਂ ਤੁਸੀਂ ਕਹਿ ਰਹੇ ਹੋ ਕਿਹੜਾ ਮਾਡਲ ਤੁਸੀਂ ਲੋਕਾਂ ਨੂੰ ਪੁੱਛੋ ਨਾ ਅੱਜ ਤੁਸੀਂ ਉੱਥੇ ਦੇਖੋ ਯਾਨੀ ਕਿ ਹੈਲਥ ਦਾ ਕਿੰਨਾ ਵਧੀਆ ਸਿਸਟਮ ਹੈਗਾ ਐਜੂਕੇਸ਼ਨ ਦਾ ਕਿੰਨਾ ਵਧੀਆ ਸਿਸਟਮ ਹੈਗਾ ਇਨਫਰਾਸਟ੍ਰਕਚਰ ਦਾ ਕਿੰਨਾ ਵਧੀਆ ਸਿਸਟਮ ਹੈਗਾ ਗੈਸ ਟੀਚਰ ਦੀ ਤਨਖਾਹ ਜਿਹੜੀ ਉਹ ਡਬਲ ਹੋ ਗਈ ਹੈ ਕੀ ਕੁਛ ਨਹੀਂ ਉਸੇ ਕਰ ਰਹੇ ਨਿਰਗਨ ਸਾਹਿਬ ਤੁਸੀਂ ਆਮ ਆਦਮੀ ਪਾਰਟੀ ਜ਼ਿਕਰ ਕਰਦੇ ਹੋ ਦਿੱਲੀ ਜਾ ਕੇ ਪੁੱਛਿਓ ਪੰਜਾਬੀ ਦੇ ਆਪਾਂ ਤੁਸੀਂ ਕੀਤਾ ਕੀ ਹੈ ਮੈਨੂੰ ਪਤਾ ਹੈ ਪੁੱਛਿਓ ਜਾ ਕੇ ਬਿਲਕੁਲ ਬਿਲਕੁਲ ਪਤਾ ਹੈ ਪੁੱਛਿਓ ਜਾ ਕੇ ਜੇ ਪੰਜਾਬ ਦੇ ਪੰਜਾਬੀ ਦੇ ਬਹੁਤ ਸਿਆਸਤ ਕੀਤੀ ਸੀਗੀ ਕੋਈ ਸਿਆਸਤ ਨਹੀਂ ਬੜੇ ਬੋਰਡ ਲਾਏ ਸੀ ਇੱਥੇ ਪੰਜਾਬ ਦੇ ਵਿੱਚ ਪੰਜਾਬੀ ਦੇ ਆਪਾਂ ਕੀ ਕਰਤਾ ਉਹ ਕਰਤਾ ਦਿੱਲੀ ਜਾ ਕੇ ਪੁੱਛਿਓ ਕੀਤਾ ਕੀ ਇੱਥੇ ਜੀ ਕੋਈ ਸਿਆਸਤ ਨਹੀਂ ਮੈਂ ਤੁਹਾਨੂੰ ਮੇਰੀ ਗੱਲ ਤੁਸੀਂ ਵਿੱਚੇ ਟੋਕਤੀ ਪੰਜਾਬ ਦੇ ਵਿੱਚ ਸੰਧੂ ਸਾਹਿਬ ਨੇ ਆਖਿਆ ਕਿ ਅਸੀਂ 32,000 ਸਰਕਾਰੀ ਨੌਕਰੀਆਂ ਦਿੱਤੀਆਂ ਨੇ ਪੰਜਾਬ ਦੇ ਵਿੱਚ ਜੇ ਸਰਕਾਰੀ ਨੌਕਰੀ ਮਿਲੀ ਹੈ ਤਾਂ ਇੱਕੋ ਹੀ ਮਿਲੀ ਹੈ ਪੂਰੇ ਪੰਜਾਬ ਦੇ ਵਿੱਚ ਕਿਸ ਮਰਜ਼ੀ ਕੋਨੇ ਜਾ ਕੇ ਪੁੱਛ ਲਓ ਉਹ ਸੀ ਸਰਦਾਰ ਗੁਰਕੀਰਤ ਸਿੰਘ ਹੋਰੀ ਜਿਹਨਾਂ ਨੂੰ ਸਰਕਾਰੀ ਨੌਕਰੀ ਮਨਦੀਪ ਰੁਜ਼ਗਾਰ ਤੇ ਬਹੁਤ ਜ਼ਿਆਦਾ ਰਾਜਨੀਤੀ ਹੁੰਦੀ ਹੈ ਸਾਨੂੰ ਲੋਕਾਂ ਦੇ ਸੁਨੇਹੇ ਹੁੰਦੇ ਆ ਦਰਸ਼ਕਾਂ ਦੇ ਸੁਨੇਹੇ ਹੁੰਦੇ ਆ ਕਿ ਤੁਸੀਂ ਨੌਜਵਾਨਾਂ 'ਤੇ ਚਰਚਾ ਕਰਿਆ ਕਰੋ ਜਦੋਂ ਨੌਜਵਾਨ ਅਸੀਂ ਲੱਭਣ ਜਾਂਦੇ ਹੋ ਕਹਿੰਦੇ ਅਸੀਂ ਉੱਥੇ ਆ ਕੇ ਕੀ ਕਹੀਏ ਸਾਡੇ ਵਰਗੇ ਹਜ਼ਾਰਾਂ ਬੇਰੁਜ਼ਗਾਰ ਨੌਜਵਾਨ ਨੌਕਰੀਆਂ ਦੀ ਭਾਲ ਵਿੱਚ ਲੱਗੇ ਹੋਏ ਅਸੀਂ ਟੀ ਵੀ ਡਿਬੇਟ 'ਚ ਆ ਕੇ ਕਰਨਾ ਕੀ ਹੈ ਮਨਦੀਪ ਕੀ ਜਵਾਬ ਦੀ ਉਹਨਾਂ ਨੂੰ ਕੋਈ ਸ਼ੱਕ ਨਹੀਂ ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰੀ ਦਾ ਮਾਮਲਾ ਆ ਇਹ ਬਹੁਤ ਗੰਭੀਰ ਸਥਿਤੀ ਵਿੱਚ ਹੈਗਾ ਹੈ ਸੰਧੂ ਸਾਹਿਬ ਨੇ ਗੱਲ ਕੀਤੀ ਹੈ ਵੀ ਸਿਕਿਉਰਿਟੀ ਦੀ ਸਰਕਾਰੀ ਨੌਕਰੀ ਮਤਲਬ ਨੌਕਰੀ ਦਾ ਮਤਲਬ ਸਰਕਾਰੀ ਨੌਕਰੀ ਸਮਝਿਆ ਜਾਂਦਾ ਆ ਉਹਦੇ ਕਾਰਨ ਹੈਗੇ ਆ ਪੰਜਾਬ ਦੇ ਅੰਦਰ ਕਿ ਪ੍ਰਾਈਵੇਟ ਦੀ ਥਾਂ ਸਰਕਾਰੀ ਨੌਕਰੀ ਕਿਉਂ ਪਾਲਦੇ ਆ ਪਹਿਲੀ ਗੱਲ ਤਾਂ ਪ੍ਰਾਈਵੇਟ ਸੈਕਟਰ ਪੰਜਾਬ 'ਚ ਉਹ ਹੈ ਹੀ ਨਹੀਂ ਨੌਕਰੀਆਂ ਦੇਣ ਵਾਲਾ ਅੱਜ ਪੰਜਾਬ ਦੇ ਅੰਦਰ ਕਿਸੇ ਨੌਜਵਾਨ ਨੂੰ ਪ੍ਰਾਈਵੇਟ ਸੈਕਟਰ ਵਿੱਚ ਨੌਕਰੀ ਦੇ ਬਹੁਤ ਸਕੋਪ ਨਹੀਂ ਹੈਗੇ ਇਹ ਸਰਕਾਰ ਵੀ ਜਾਣਦੀ ਸੰਧੂ ਸਾਹਿਬ ਵੀ ਜਾਣਦੇ ਤੁਸੀਂ ਵੀ ਜਾਣਦੇ ਹੋ ਇਸ ਕਰਕੇ ਲੋਕ ਸਰਕਾਰੀ ਨੌਕਰੀ ਵੱਲ ਭੱਜਦੇ ਆ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੀ ਨੌਕਰੀ ਪ੍ਰਾਈਵੇਟ ਇਹ ਦਵਾ ਰਹੇ ਆ ਮੇਲੇ ਲਾ ਕੇ ਉਹਦੇ ਵਿੱਚ ਜਿਹੜੇ ਸਕਿੱਲ ਜਿਹੜੇ ਨੌਜਵਾਨ ਹੈਗੇ ਆ ਜਿਨ੍ਹਾਂ ਨੂੰ ਪ੍ਰਾਈਵੇਟ ਬਾਹਰ ਜੇ ਜਾਂਦੇ ਆ ਨੋਇਡਾ ਜਾਂਦੇ ਆ ਜਾਂ ਉਹ ਬੈਂਗਲੌਰ ਜਾਂਦੇ ਆ ਜਾਂ ਦਿੱਲੀ ਜਾਂਦੇ ਆ ਉੱਥੇ ਜਾ ਕੇ ਜਿਨ੍ਹਾਂ ਨੂੰ 40-40 ਹਜ਼ਾਰ ਰੁਪਇਆ ਤਨਖਾਹ ਮਿਲਣੀ ਚਾਹੀਦੀ ਹੈ ਜਾਂ 50-50 ਹਜ਼ਾਰ ਲੈਂਦੇ ਆ ਉਹਨਾਂ ਨੂੰ ਇੱਥੇ 7-7 ਹਜ਼ਾਰ ਰੁਪਇਆ ਦਵਾ ਰਹੇ ਆ ਯਾਨੀ ਕਿ ਇੰਨੀ ਸਸਤੀ ਇੱਕ ਤਰ੍ਹਾਂ ਦੀ ਉਹਨਾਂ ਨੂੰ ਲੇਬਰ ਮਿਲ ਰਹੀ ਹੈ ਇੰਡਸਟਰੀ ਕਾਰਪੋਰੇਟ ਹਾਊਸ ਨੂੰ ਉਹ ਪਿਛਲੇ ਨਾਲ ਜਿਹੜਾ ਮੇਲਾ ਲੱਗਿਆ ਸੀ ਉਹਦੇ ਵਿੱਚ ਖਬਰਾਂ ਵੀ ਲੱਗੀਆਂ ਸੀ ਕਿ ਕੰਪਨੀਆਂ ਸਕਿੱਲ ਜਿਹੜੇ ਮਤਲਬ ਕਿ ਨੌਜਵਾਨ ਹੈਗੇ ਆ ਉਹਨਾਂ ਨੂੰ 7-7 ਹਜ਼ਾਰ ਰੁਪਈਆ ਜਾਂ 10-10 ਹਜ਼ਾਰ ਰੁਪਈਆ ਤਨਖਾਹ 'ਤੇ ਜਿਹੜਾ ਹੈਗਾ ਵੀ ਉਹ ਹਾਇਰ ਕਰ ਰਹੇ ਆ ਸੋ ਉਹ ਕੋਈ ਬਹੁਤ ਜ਼ਿਆਦਾ ਵਿਸ਼ਵਾਸ ਵਾਲਾ ਕੰਮ ਮੈਨੂੰ ਅੱਜ ਤੱਕ ਇਹਨਾਂ ਦਾ ਲੱਗਿਆ ਨਹੀਂ ਜਿਹੜਾ ਇਹ ਮੇਲੇ ਲਾ ਰਹੇ ਆ ਦੂਜੀ ਗੱਲ ਇਹ ਹੈਗੀ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਸਪੀਡ ਸਰਕਾਰ ਦੀ ਹੈਗੀ ਨੌਕਰੀਆਂ ਦੇਣ ਦੀ ਜੇ ਇਹ ਸਪੀਡ ਰਹੀ ਤਾਂ ਪੰਜਾਬ ਦੀ ਹਾਲਤ ਇੰਨੀ ਗੰਭੀਰ ਹੋ ਜਾਣੀ ਹੈ ਬੇਰੁਜ਼ਗਾਰੀ ਦੇ ਮਾਮਲੇ ਵਿੱਚ ਕਿ ਇਹ ਸਾਰੇ ਜਿਹੜੇ ਇਹ ਸਗੋਂ ਇੱਕ ਬਹੁਤ ਵੱਡੀ ਜਿਹੜੀ ਨਸ਼ੇ ਦੀ ਇੰਡਸਟਰੀ ਹੈਗੀ ਹੈ ਜੇ ਉਹਦੇ ਜੇ ਗਾਹਕ ਕਹੀ ਆਪਾਂ ਤਾਂ ਉਹ ਸਾਰੇ ਵੱਧ ਤੋਂ ਵੱਧ ਮਤਲਬ ਉਹ ਨੌਜਵਾਨ ਹੈਗੇ ਆ ਰੁਜ਼ਗਾਰ ਨਾ ਮਿਲਿਆ ਤਾਂ ਨੌਜਵਾਨ ਹੋਰ ਨਸ਼ੇੜੀ ਵੱਧ ਤੋਂ ਵੱਧ ਉਹ ਨੌਜਵਾਨ ਹੈਗੇ ਆ ਜਿਹੜੇ ਇਸ ਕਰਕੇ ਫਰਸਟ੍ਰੇਟ ਹੋ ਕੇ ਨਸ਼ੇ ਵੱਲ ਪੈ ਰਹੇ ਆ ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੈਗਾ ਔਰ ਇਹ ਪੰਜਾਬ ਦਾ ਬੜਾ ਮਹੱਤਵਪੂਰਨ ਪੁਆਇੰਟ ਹੈ ਮਨਦੀਪ ਮੈਂ ਥੋੜ੍ਹਾ ਜਿਹਾ ਰੋਕਿਆ ਗਰਗ ਸਾਹਿਬ ਪੰਜਾਬ ਦੇ ਵਿੱਚ ਸਥਿਤੀ ਕੀ ਹੈ ਮੈਂ ਪਹਿਲਾ ਸਵਾਲ ਤੁਹਾਡੇ ਤੋਂ ਆਹ ਲੈਣਾ ਉਸ ਤੋਂ ਬਾਅਦ ਮੈਂ ਅੰਕੜੇ ਦੀ ਗੱਲ ਕਰੂੰਗਾ ਤੁਹਾਡੇ ਨਾਲ ਪਹਿਲਾ ਸਵਾਲ ਇਹ ਲੈਣਾ ਰੁਜ਼ਗਾਰ ਤੇ ਨਸ਼ੇ ਦਾ ਆਪਸ ਵਿੱਚ ਕੀ ਸੰਬੰਧ ਹੈ ਦੇਖੋ ਜਿੱਥੋਂ ਤੱਕ ਸਵਾਲ ਹੈ ਵੀ ਕਿਉਂਕਿ ਤੁਸੀਂ ਨਾਲ ਕਾਊਂਟਰ ਕਰਨ ਵਾਲੇ ਉਹ ਤਾਂ ਇਹ ਵੀ ਕਹਿੰਦੇ ਨੇ ਕਿ ਬੜੇ ਅਮੀਰ ਲੋਕ ਵੀ ਨਸ਼ਾ ਕਰਦੇ ਨੇ ਪਰ ਰੁਜ਼ਗਾਰ ਦਾ ਨਸ਼ੇ ਨਾਲ ਸਿੱਧਾ ਹੀ ਸੰਬੰਧ ਹੈ ਕਿਉਂਕਿ ਜਦ ਬੰਦੇ ਰੁਜ਼ਗਾਰ ਨਹੀਂ ਉਹ ਨਿਰਾਸ਼ ਹੋ ਜਾਂਦਾ ਜੀਵਨ 'ਚੋਂ ਕਿਉਂਕਿ ਉਹ ਨੌਜਵਾਨ ਉਮਰ 'ਚ ਉਹਨੇ ਰੁਜ਼ਗਾਰ ਲੈਣਾ ਉਹ ਤੋਂ ਬਾਅਦ ਉਹਦਾ ਵਿਆਹ ਹੋਣਾ ਉਹਨੇ ਸੈਟਲ ਹੋਣਾ ਉਹਦੀ ਕੋਈ ਆਮਦਨ ਹੋਵੇ ਇਹ ਸਾਰਾ ਉਹਨੂੰ ਕਾਲਾ ਦਿਖਦਾ ਭਵਿੱਖ ਧੁੰਦਲਾ ਦਿਖਦਾ ਉਹਦੇ ਵਿੱਚੋਂ ਨਿਰਾਸ਼ਤਾ ਦੇ ਵਿੱਚੋਂ ਜਿਹੜੇ ਸੁਦਾਗਰ ਨੇ ਨਸ਼ੇ ਦੇ ਉਹਨਾਂ ਦੇ ਪਾਂਡੀ ਨੇ ਉਹਨਾਂ ਦੇ ਕੰਟੈਕਟ ਨੇ ਉਹਨੂੰ ਨਸ਼ੇ ਚਲਾ ਲੈਂਦੇ ਨੇ ਅਤੇ ਨਸ਼ੇ 'ਚੋਂ ਭੁੱਲ ਜਾਂਦਾ ਕਿਉਂਕਿ ਨਸ਼ਾ ਤਾਂ ਫੀਮ ਦਾ ਨਸ਼ਾ ਤਾਂ ਇਹੋ ਜਿਹਾ ਹੈ ਵੀ ਉਹਦੇ ਨਾਲ ਤਾਂ ਆਪਰੇਸ਼ਨ ਵੀ ਕਰਿਆ ਜਾ ਸਕਦਾ ਟੀਕਾ ਲਾ ਕੇ ਸੋ ਉਹਦੇ ਦਿਮਾਗ ਨੂੰ ਸੋਚਣ ਤੋਂ
ਉਹਦੇ 'ਚ ਰੋਹ ਪੈਦਾ ਕਰਨ ਤੋਂ ਵੀ ਮੇਰੇ ਨਾਲ ਜ਼ਿਆਦਤੀ ਕਿਉਂ ਹੋ ਰਹੀ ਹੈ, ਉਹਨੂੰ ਰੋਕਦਾ, ਇਸ ਕਰਕੇ ਨਸ਼ੇ ਵੱਲ ਜਾਂਦੇ ਨੇ। ਇਹਦਾ ਮਤਲਬ ਇਹ ਵੀ ਨਿਕਲਦਾ ਰੁਜ਼ਗਾਰ ਸਰਕਾਰ ਦੇ ਨਹੀਂ ਸਕਦੀ ਅਤੇ ਨਸ਼ਾ ਇਸ ਲਈ ਰੋਕ ਨਹੀਂ ਰਹੀ। ਨਹੀਂ ਮੈਂ ਇਹ ਤਾਂ ਨਹੀਂ ਕਹਾਂਗਾ ਵੀ ਰੁਜ਼ਗਾਰ ਨਾ ਇਹ ਦੋਹੇ ਸਿਨੋਨਿਮਸ ਨਹੀਂ। ਮੈਂ ਇਹ ਕਹਿਣਾ ਵੀ ਰੁਜ਼ਗਾਰ ਨਾ ਮਿਲਣ ਕਰਕੇ ਨਸ਼ਾ ਤਾਂ ਹੁੰਦਾ ਹੈ, ਪਰ ਜੇ ਸਰਕਾਰ ਰੋਕਣਾ ਚਾਹੇ ਤਾਂ ਉਹਦੇ 'ਚ ਇੱਕ ਉਹਦੇ ਹੋਰ ਅਲਟਰਨੇਟਿਵ ਨੇ। ਜਿਹੜੀ ਉਹਦੀ ਨਿਰਾਸ਼ਾ ਅੱਜ ਉਹ ਇਕੱਲਾ ਮਹਿਸੂਸ ਕਰਦਾ, ਆਪਾਂ ਹਰ ਘਰਾਂ 'ਚ ਵੀ ਦੇਖਦੇ ਹਾਂ, ਇਕੱਲਾ ਮਹਿਸੂਸ ਕਰਦਾ। ਜਦ ਅਸੀਂ ਉਹਨੂੰ ਕਮਿਊਨਿਟੀ ਲਾਈਫ 'ਚ ਲਈਏ ਪਿੰਡਾਂ 'ਚ, ਅਤੇ ਉਹ ਘੱਟ ਪੈਸੇ ਦੇ ਨਾਲ ਵੀ ਘੱਟ ਰੁਜ਼ਗਾਰ ਦੇ ਨਾਲ ਵੀ ਉਹਦੀ ਉਮੀਦ ਜਗਾਈ ਜਾ ਸਕਦੀ ਹੈ। ਅਸੀਂ ਉਹ ਵੀ ਨਹੀਂ ਕਰ ਰਹੇ, ਉਹਨੂੰ ਜਗਾਇਆ ਜਾ ਸਕਦਾ, ਹਾਂ ਉਮੀਦ ਨੂੰ ਜਗਾਇਆ ਜਾ ਸਕਦਾ, ਕੋਸ਼ਿਸ਼ ਵੀ ਕਰੀਏ ਸਰਕਾਰ। ਹੋਰ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਸਰਕਾਰ ਦਾਅਵੇ 'ਤੇ ਰੁਜ਼ਗਾਰ, ਕਿੱਥੇ ਹੈ ਰੁਜ਼ਗਾਰ, ਪੁੱਛਦਾ ਹੈ ਪੰਜਾਬ ਦਾ ਨੌਜਵਾਨ, ਪੁੱਛਦਾ ਹੈ ਦੇਸ਼ ਦਾ ਨੌਜਵਾਨ, ਕੀ ਕਰੀਏ ਸਰਕਾਰ, ਕਿਉਂਕਿ ਹੁਣ ਜੇ ਨੌਜਵਾਨ ਨਸ਼ੇ ਵੱਲ ਜਾ ਰਿਹਾ ਤਾਂ ਇਕੱਲੀ ਉਸ ਦੀ ਗਲਤੀ ਨਹੀਂ ਹੈ ਕਿ ਸਿਸਟਮ ਦੀ ਵੀ ਗਲਤੀ ਹੈ ਕਿ ਬ੍ਰੇਕ ਤੋਂ ਵਾਪਸ ਆਵਾਂਗੇ, ਨਾਲ ਸਮਾਜ ਦਾ ਵੀ ਜ਼ਿੰਮੇਵਾਰੀ ਬਣਦੀ ਹੈ। ਵਾਪਸ ਆ ਰਹੇ ਹਾਂ। ਘਰ ਘਰ ਰੁਜ਼ਗਾਰ ਦੇਣ ਦੇ ਦਾਅਵੇ ਵਾਲੇ ਪੰਜਾਬ ਸਰਕਾਰ ਦੇ ਰੁਜ਼ਗਾਰ ਮੇਲਿਆਂ ਦਾ ਸੱਚ ਕੀ ਹੈ, ਅਤੇ ਪਹਿਲਾਂ ਸਾਡਾ ਮੌਜੂਦ ਹੈ ਤਾਰਾ ਸੰਧੂ। 700 ਜਾਣਿਆਂ ਨੂੰ ਰੁਜ਼ਗਾਰ ਰੋਜ਼ਾਨਾ ਦੇ ਰਹੇ ਹੋ ਤੁਸੀਂ, ਅਤੇ ਸੜਕਾਂ 'ਤੇ ਬੈਠੇ ਕੌਣ ਹੈ? ਉਹ ਵੀ ਰੁਜ਼ਗਾਰ 'ਚ ਲੱਗੇ ਆ, ਅੱਡ ਅੱਡ ਸੈਕਟਰ ਹੈ ਸਟੇਟ ਦੇ, ਪਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਉਹ ਇਹ ਹੈ ਕਿ ਪਿਛਲੇ 10 ਸਾਲਾਂ 'ਚ 19,877 ਦੇ ਕਰੀਬ ਇੰਡਸਟਰੀਅਲ ਯੂਨਿਟ ਪੰਜਾਬ 'ਚੋਂ ਜਾਂ ਸ਼ਿਫਟ ਹੋ ਗਏ ਜਾਂ ਬੰਦ ਹੋ ਗਏ। ਉਹ ਰੁਜ਼ਗਾਰ ਦਾ ਇੱਕ ਬਹੁਤ ਵੱਡਾ ਸੈਕਟਰ ਸੀ ਜਿਹੜਾ ਬੰਦ ਹੋ ਗਿਆ, ਔਰ ਪੰਜਾਬ ਨੂੰ ਉਸ ਕਿਸਮ ਦਾ ਪੈਕੇਜ ਮਿਲ ਨਹੀਂ ਰਿਹਾ ਗਾ, ਜਿਸ ਕਰਕੇ ਹਿਮਾਚਲ ਅਤੇ ਹਰਿਆਣੇ ਦੇ ਵਿੱਚ ਜਿਹੜੀ ਹੈ ਉਹ ਮਤਲਬ ਇੰਡਸਟਰੀ ਨੂੰ ਜ਼ਿਆਦਾ ਸਹੂਲਤਾਂ, ਪੰਜਾਬ 'ਚ ਉਹ ਸਹੂਲਤਾਂ ਨਹੀਂ ਗਈਆਂ। ਇਹ ਵੀ ਇੱਕ ਰੁਜ਼ਗਾਰ ਦਾ ਸਿਸਟਮ ਦੀ ਇਹ ਨਾਕਾਮਯਾਬੀ ਹੈ, ਯੂਪੀਏ ਦੀ ਵੀ, ਐਨਡੀਏ ਦੀ ਵੀ। ਬਿਲਕੁਲ, ਮੈਂ ਸਮਝਣਾ ਚਾਹੀਦਾ ਵਿੱਚ ਬੇਰੁਜ਼ਗਾਰੀ ਵਧੀ ਹੈ, ਸਰਕਾਰ ਕੋਲੇ ਚੀਜ਼ਾਂ ਨਹੀਂ ਹੈਗੀਆਂ ਰੁਜ਼ਗਾਰ ਦੇਣ ਵਾਸਤੇ, ਇਹਦਾ ਮਤਲਬ ਕੇਂਦਰ ਸਰਕਾਰਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ, ਤੁਸੀਂ ਐਡਮਿਟ ਕਰਦੇ ਹੋ? ਬਿਲਕੁਲ ਬਿਲਕੁਲ ਐਡਮਿਟ ਕਰਦੇ ਹਾਂ ਹਰ ਫੀਲਡ 'ਚ, ਇਸੇ ਕਰਕੇ ਜਿਹੜੇ ਰੁਜ਼ਗਾਰ ਦੇ ਅੱਡ ਅੱਡ ਸੈਕਟਰ ਹੈ। ਹੁਣ ਇਹ ਕੈਪਟਨ ਸਰਕਾਰ ਕੀ ਕਰ ਰਹੀ ਹੈ, ਨਵੀਂ ਗੱਲ ਉਹ ਇਹ ਕਰ ਰਹੀ ਵੀ ਉਹ ਸੋਰਸ 'ਚ ਜਿੱਥੋਂ ਰੁਜ਼ਗਾਰ ਦੀ ਇਨਫੋਰਮੇਸ਼ਨ ਕਲੈਕਟ ਕਰਕੇ ਸਾਡੇ ਬੇਰੁਜ਼ਗਾਰ ਨੌਜਵਾਨਾਂ ਨੂੰ ਮੁਹੱਈਆ ਕੀਤੀ ਜਾ ਸਕਦੀ ਹੈ, ਉਹਨਾਂ ਦੀ ਕੌਂਸਲਿੰਗ ਕੀਤੀ ਜਾ ਸਕਦੀ ਹੈ, ਉਹਨਾਂ ਨੂੰ ਤਾਹੀਆਂ ਵਿਦੇਸ਼ਾਂ ਵਾਲਾ, ਅਤੇ ਤਾਹੀਆਂ ਇਹਦੇ ਲਈ ਇੱਕ ਡਿਪਾਰਟਮੈਂਟ ਪੂਰੇ ਦਾ ਪੂਰਾ ਖੋਲ੍ਹ ਰੱਖਿਆ ਵੀ ਵੱਧ ਤੋਂ ਵੱਧ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਉਹ ਜਜ਼ਬ ਹੋ ਸਕਣ ਪੰਜਾਬ ਦਾ ਨੌਜਵਾਨ। ਠੀਕ ਹੈ, ਗਰਗ ਸਾਹਿਬ ਪਹਿਲਾਂ ਗਰਗ, ਸਵਾਲ ਇਹ ਹੈਗਾ ਉਹ 700 ਨੌਜਵਾਨ ਕਿੱਥੇ ਜਿਹਨਾਂ ਨੂੰ ਰੋਜ਼ ਰੁਜ਼ਗਾਰ ਮਿਲਦਾ? ਦੇਖੋ, ਮੈਂ ਦੂਜੇ ਪਾਸੇ ਚੱਲਾਂਗਾ ਥੋੜ੍ਹਾ ਜਿਹਾ ਕਿ ਸਾਡਾ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਵਿਕਾਸ ਦਾ, ਇਹ ਪਹਿਲਾਂ ਸੀਗਾ ਰੁਜ਼ਗਾਰ ਵਿਹੀਨ, ਇਹ ਰੁਜ਼ਗਾਰ ਨਹੀਂ ਪੈਦਾ ਕਰਦਾ ਸੀ, ਹੁਣ ਇਹ ਰੁਜ਼ਗਾਰ ਖੋਹਦਾ ਹੈ। ਤੁਸੀਂ ਵੱਡਾ ਪੁੱਲ ਬਣਾ ਦਿੰਦੇ ਹੋ, ਛੋਟੀਆਂ ਦੁਕਾਨਾਂ ਚਲੀਆਂ ਜਾਂਦੀਆਂ ਨੇ, ਰੇੜੇ ਵਾਲੇ ਦਾ ਕੰਮ ਵੱਧ ਜਾਂਦਾ, ਉਹ ਔਖਾ ਹੋ ਜਾਂਦਾ, ਉਹ ਕਈ ਛੱਡ ਜਾਂਦੇ ਨੇ, ਉਹਨਾਂ ਉਹਦੇ ਕੋਲ ਤਾਕਤ ਹੀ ਨਹੀਂ ਹੁੰਦੀ ਸਰੀਰ ਦੀ ਵੀ ਇੰਨਾ 2 ਕਿਲੋਮੀਟਰ ਦੇ ਪੁੱਲ ਦੇ ਉੱਤੋਂ ਦੀ ਉਹ ਰੇੜਾ ਪਹਿਲਾਂ ਧੱਕੇ ਨਾਲ ਉੱਤੇ ਚੜਾਏ, ਫਿਰ ਲਗਾਮ ਖਿੱਚ ਕੇ ਰੱਖੇ ਆਪਣੀ ਉਹਦੀ ਖੱਚੜ ਦੀ। ਸੋ ਅਸੀਂ ਰੁਜ਼ਗਾਰ ਕੀਤਾ ਇਸ ਤਰ੍ਹਾਂ ਘਟਾ ਰਹੇ ਹਾਂ। ਦੂਜਾ, ਅਸੀਂ ਜਿਹੜਾ ਨਿੱਜੀਕਰਨ ਕਰਿਆ, ਜਿਹੜਾ ਸਰਕਾਰੀ ਨੌਕਰੀਆਂ 'ਚ ਸੰਧੂ ਸਾਹਿਬ ਨੇ ਗੱਲ ਕਰੀ ਹੈ, ਇਹ ਪਿਛਲੇ ਦਹਾਕੇ ਦੇ ਵਿੱਚ ਕਰੀਬ, ਜੇ 2010 'ਚ 3,55,000 ਸਰਕਾਰੀ ਨੌਕਰੀ ਸੀ ਪੋਸਟ, ਜੇ ਉਦੋਂ 3,07,000 ਭਰੀ ਹੋਈ ਸੀ, ਤਾਂ ਹੁਣ ਪੋਸਟਾਂ ਹੀ 3,10,000 ਰਹਿ ਗਈਆਂ ਅਤੇ ਭਰੀਆਂ ਹੋਈਆਂ 2,80,000 ਨੇ। ਸੋ ਉਹਦੇ ਵਿੱਚ ਇੱਕ ਤਾਂ ਸਰਕਾਰ ਦਾ ਜਿਹੜਾ ਖੇਤਰ ਸੀ ਉਹ ਜਿਹੜਾ ਮਾੜਾ ਮੋਟਾ ਰੁਜ਼ਗਾਰ ਦਾ ਸਮਾਂ ਸੀ ਉਹ ਖਤਮ ਹੋ ਗਿਆ, ਦੂਜਾ ਉਹਦੇ 'ਚ ਫਿਰ ਪੀਸ ਰੇਟ ਦੇ ਉੱਤੇ ਆਸ਼ਾ ਵਰਕਰ ਜਿਹੜੀਆਂ ਕੰਮ ਕਰਦੀਆਂ ਉਹ ਪੀਸ ਰੇਟ 'ਤੇ ਕੰਮ ਕਰਦੀਆਂ ਨੇ, ਉਹਨਾਂ ਕੋਈ ਆਨਰੇ ਨਹੀਂ ਬਣੀ ਬੰਦਾ ਸਿੱਧਾ ਪੂਰਾ, ਅਤੇ ਜਿਹੜੀਆਂ ਮਿਡ ਡੇ ਮੀਲ ਵਰਕਰ ਨੇ ਉਹਨਾਂ ਨੂੰ ₹37.79 ਪ੍ਰਤੀ ਘੰਟਾ ਦਿਹਾੜੀ ਸਰਕਾਰ ਵੱਲੋਂ ਨਿਸ਼ਚਿਤ ਹੈ, ਪਰ ਉਹਨਾਂ ਉਹ 5 ਘੰਟੇ ਰੋਜ਼ ਕੰਮ ਕਰਦੀਆਂ ਨੇ, ਪਰ ਉਹਨੂੰ ਮਿਲਦਾ 1700, ਉਹ ਵੀ 10 ਮਹੀਨੇ ਸਾਲ 'ਚੋਂ, ਅਤੇ ਜਨ ਬੰਦ ਆ ਉਹਨਾਂ ਦਾ 3800 ਹੈ। ਸੋ ਉਸ ਤਰੀਕੇ ਨਾਲ ਸਰਕਾਰ ਨੇ ਰੁਜ਼ਗਾਰ ਦੇਣਾ, ਅੱਧ ਰੁਜ਼ਗਾਰ ਕਰਨਾ, ਇਹ ਬਹੁਤ ਕੁਛ ਹੈ। ਦੂਜੀ ਗੱਲ ਇਹ ਕਹਿੰਦੇ ਨੇ ਵੀ ਅਸੀਂ ਰੁਜ਼ਗਾਰ ਦੇਵਾਂਗੇ, ਜਿਹੜਾ ਪੰਜਾਬ ਦਾ ਸਕੂਲ ਐਜੂਕੇਸ਼ਨ ਸਿਸਟਮ ਹੈ, 23 ਲੱਖ ਬੱਚਾ ਉੱਥੇ ਪੜ੍ਹਦਾ ਹੈ, ਅੱਜ ਕਹੇ ਜੋ ਮਰਜ਼ੀ, ਉਹ ਬੱਚਾ ਤਾਂ ਰੋਜ਼ ਅਖਬਾਰ ਨੂੰ ਜਾਂਦਾ ਵੀ ਉਹ ਤਾਂ ਪੜ੍ਹਾਏਬਿਲਟੀ ਨਹੀਂ ਹੈ। ਜਿਹੜੇ ਇੰਨੇ ਕਾਲਜ ਪੋਲੀਟੈਕਨਿਕ IIT ITI ਉਹ ਪੈਸੇ ਦੇ ਇਕੱਠ ਕਰਨ ਵਾਸਤੇ ਖੋਲ੍ਹਤੇ, ਉੱਥੇ ਵੀ ਬੱਚਾ ਉਸਦੇ ਜਿਹੜਾ ਅੱਜ ਦੀ ਤਕਨੀਕ ਹੈ ਉਹਦੇ ਹਾਨਦਾਨੀ ਪੈਦਾ ਹੋ ਰਿਹਾ। ਹੁਣ ਇਹਨਾਂ ਨੇ ਆਖਿਆ, ਇਹਨਾਂ ਦੀ ਸਰਕਾਰ ਨੇ ਵੀ ਅਸੀਂ ਉਹਨਾਂ ਨੂੰ ਟ੍ਰੇਨ ਕਰਾਂਗੇ ਜੀ, ਇਹਨਾਂ ਨੇ ਕਿਹਾ ਕਿ ਅਸੀਂ 10 ਬੰਦਿਆਂ ਨੂੰ ਹਰ ਪਿੰਡ ਦੇ ਵਿੱਚ ਰੁਜ਼ਗਾਰ ਦੇਣ ਵਾਸਤੇ 13,000 ਪਿੰਡਾਂ 'ਚ 1,30,000 ਬੰਦੇ ਨੂੰ ਅਸੀਂ ਟ੍ਰੇਨ ਕਰਾਂਗੇ, ਉਹ ਤੋਂ 1,21,000 ਬੰਦਾ ਅਸੀਂ ਆਈਡੈਂਟੀਫਾਈ ਵੀ ਕਰਦਾ ਕਿਹਨੂੰ ਟ੍ਰੇਨ ਕਰਾਂਗੇ। ਵੈਸੇ ਅਜੇ ਤੱਕ ਹੋਇਆ ਇਹ ਆ ਪਿਛਲੀ ਮਹੀਨੇ ਦੀ ਇਹ ਸਟੇਟਮੈਂਟ ਹੈ ਇਹਨਾਂ ਦੀ, ਜਿਹੜਾ ਇਹ ਆਪ ਕਹਿੰਦੇ ਨੇ ਸੰਧੂ ਸਾਹਿਬ ਨੇ ਪਤਾ ਨਹੀਂ ਕਿੱਥੋਂ ਇੰਨੇ ਫੈਕਟਰ ਵਾਲੇ ਵੀ ਇੰਨੇ ਨੂੰ ਰੁਜ਼ਗਾਰ ਦੇ ਤਾ, ਜਿਹੜਾ ਸਾਰਾ ਰੁਜ਼ਗਾਰ ਹੀ ਮੰਨਦੇ ਨੇ।
ਇਹ ਕਹਿੰਦੇ 2017 ਚ 1,62,000 ਨੂੰ ਅਸੀਂ ਰੁਜ਼ਗਾਰ ਦਿੱਤਾ ਸੀ ਤੇ 44,000 ਨੂੰ ਅਸੀਂ ਦਿੱਤਾ ਸੀ ਸਰਕਾਰੀ ਨੌਕਰੀਆਂ। 2,10,000 ਤਕਰੀਬਨ 1,66,000 ਸੋਰੀ 2,10,000 ਨੂੰ ਰੁਜ਼ਗਾਰ ਦਿੱਤਾ ਇਹਨਾਂ ਨੇ ਹੁਣ ਤੱਕ ਤਕਰੀਬਨ 2,10,000 ਚ ਕਹਿੰਦੇ ਵੀ 40,000-42,000 ਸਰਕਾਰੀ ਨੌਕਰੀ ਆ, ਸਰਕਾਰੀ ਕਿੰਨੀ ਆ ਪੂਰੀ ਆ, ਅੱਧੀ ਤਨਖਾਹ ਇਹ ਹੈ। ਅਗਲਾ ਉਹਨਾਂ ਦਾ ਇਹ ਹੈ ਕਿ ਅਸੀਂ 31 ਮਾਰਚ 2019 ਤੱਕ ਅਸੀਂ 5,00,000 ਰੁਜ਼ਗਾਰ ਦੇ ਦੇਣਾ ਇਸ ਸਾਲ 'ਚ। ਹੁਣ ਮੈਂ ਜਿਹੜੀ ਰੁਜ਼ਗਾਰ ਦੀ ਦੂਜੀ ਅਨਾਲਿਸਿਸ ਕਰਨਾ, ਅਸੀਂ ਦਿੱਲੀ ਦੀ ਗੱਲ ਕਰੀਏ ਹੋਰ ਕਰੀਏ, ਜੇ ਦਿੱਲੀ ਦਾ ਨਮੂਨਾ ਲੈਣਾ ਹੋਵੇ ਤਾਂ ਫਿਰ ਇੱਥੇ ਜਿਹੜੀ LOP ਹੈ ਉਹਦਾ ਵੀ ਆਪਾਂ ਨੂੰ ਨਮੂਨਾ ਪਤਾ ਹੀ ਆ ਵੀ ਜੋ ਕੁਛ, ਜੇ ਦਿੱਲੀ 'ਚ ਤਾਂ ਓਨਾ ਨਹੀਂ ਹੋਇਆ ਹੋਇਆ ਜਿੰਨਾ ਇੱਥੇ ਹੈ। ਉਹ ਕੋਈ ਬਹੁਤਾ ਵਿਸ਼ਵਾਸ ਨਹੀਂ ਕਰ ਸਕਦਾ ਵੀ ਜੇ ਅਸੀਂ ਹੋਵਾਂਗੇ ਜਾਂ ਉਹ ਹੋਣਗੇ ਇਹ ਹੋਏਗਾ ਬੀ ਹੋਏਗਾ ਤਾਂ ਠੀਕ ਹੋਏਗਾ, ਇਹ ਔਖਾ ਨਹੀਂ, ਇੱਕੋ ਜਿਹੀ ਨਹੀਂ ਮੈਂ ਕਹਾਂਗਾ, ਪਰ ਸਾਡੇ ਸਿਆਸਤ 'ਤੇ ਤਾਂ ਨਹੀਂ ਜਾਣਾ ਚਾਹੁੰਦਾ ਸੀ। ਸਾਡੇ ਸਾਹਮਣੇ 4 MP ਚੁਣੇ ਗਏ, 2 ਇੱਕ ਪਾਸੇ ਨੇ 2 ਇੱਕ ਪਾਸੇ ਨੇ, ਇੱਕ ਉਹਨਾਂ 'ਚੋਂ 2 ਜੇ ਇੱਕ ਪਾਸੇ ਵੀ ਨੇ, ਇੱਕ ਸੁੱਤਾ ਹੀ ਪਿਆ ਇੱਕ ਬੋਲਦਾ। ਜੇ ਚੁਣੇ ਗਏ 20-22 MLA ਤੇ ਉਹਨਾਂ 'ਚੋਂ 8 ਇੱਕ ਪਾਸੇ ਨੇ 12 ਇੱਕ ਪਾਸੇ ਨੇ। ਸੋ ਲੋਕ ਕਿਹੜੀ ਗੱਲ 'ਤੇ ਵਿਸ਼ਵਾਸ ਕਰਨ, ਕਾਰਨਾਂ ਦੇ ਸਾਰੇ ਹੋ ਸਕਦੇ ਨੇ, ਮੈਂ ਉਸ 'ਤੇ ਨਹੀਂ ਜਾ ਰਿਹਾ, ਉਹਨਾਂ ਦੀ ਪਾਰਟੀ ਪੋਲੀਟਿਕਸ ਹੈ। ਸੋ ਲੋਕਾਂ ਦਾ ਇੱਕ ਵਿਸ਼ਵਾਸ ਟੁੱਟਦਾ ਇਹਦੇ ਨਾਲ। ਦੂਜੇ ਪਾਸੇ ਕੀ ਹੋ ਰਿਹਾ ਸਾਡਾ, ਦੂਜੇ ਪਾਸੇ ਇਹ ਹੈ ਵੀ ਜਿਹੜਾ ਰੁਜ਼ਗਾਰ ਸੰਧੂ ਸਾਹਿਬ ਨੇ ਮਨਰੇਗਾ ਦੀ ਗੱਲ ਕਰੀ ਹੈ, 1.5-2 ਸਾਲ 'ਚ ਜੇ ਤੁਸੀਂ ਮਨਰੇਗਾ ਦੇ 28,00,000 ਬੰਦੇ ਦਾ ਕਾਰਡ ਬਣਨਾ ਸੀ, 28,00,000 ਬੰਦੇ ਦਾ ਇਹਨਾਂ ਨੇ ਇਹ ਦੱਸਦੇ ਨੇ ਕਿੱਥੇ ਕਾਰਡ ਬਣਾਇਆ। ਮਨਰੇਗਾ ਦੀ ਸਾਈਟ ਕਹਿੰਦੀ ਹੈ ਕਿ ਪੰਜਾਬ 'ਚ ਤਕਰੀਬਨ 14,50,000 ਦੇ ਕਾਰਡ ਬਣੇ ਨੇ, ਉਹ 'ਚੋਂ ਜਿਹੜੇ ਸਰਗਰਮ ਕਾਰਡ ਨੇ, ਯਾਨੀ ਕਿ ਜਿਹਨੂੰ ਮਾੜਾ ਮੋਟਾ 2-4 ਦਿਨ ਦਾ ਜੋਬ ਦਿੱਤਾ ਉਹ ਹਾਂ ਐਕਟਿਵ ਨੇ, ਅਤੇ ਉਹ ਸਿਰਫ 7.5 ਲੱਖ ਨੇ। ਸੋ ਜੇ ਉਹਦੇ ਵਿੱਚੋਂ ਹਾਂ ਜੋਬ ਕਿੰਨੇ ਦਿਨ ਮਿਲਿਆ, 25 ਦਿਨ 20 ਦਿਨ 100 ਦਿਨ ਦਾ ਰੁਜ਼ਗਾਰ ਦੇਣਾ। ਸੋ ਪੂਰੇ ਪੰਜਾਬ ਨੂੰ ਰੁਜ਼ਗਾਰ ਕੱਢਾ ਨਹੀਂ ਜੋੜਿਆ ਜਾ ਸਕਦਾ, ਰੁਜ਼ਗਾਰ, ਸਿੱਖਿਆ, ਸਿਹਤ, ਪਿੰਡਾਂ ਦੀ ਹਾਲਤ, ਇਹਨੂੰ ਇੱਕ ਤਵਾਜਨ ਬਦਲਣਾ ਪਏਗਾ। ਸਾਨੂੰ ਵਿਕਾਸ ਦਾ ਮਾਡਲ ਇਹੋ ਜਿਹਾ ਬਣਾਉਣਾ ਪਏਗਾ ਜਿਹੜਾ ਰੁਜ਼ਗਾਰ ਪੈਦਾ ਕਰੇ, ਅਤੇ ਹੋ ਸਕਦਾ ਇਹ ਕਰਨ ਦੀ ਕੋਈ ਕੋਸ਼ਿਸ਼ ਨਹੀਂ ਹੈ, ਸਾਰੇ ਉਹੀ ਕਾਰਪੋਰੇਟ ਮਾਡਲ 'ਚ ਚੱਲ ਰਹੇ ਨੇ। ਵਿਕਾਸ ਦਾ ਮਾਡਲ ਬਦਲਣਾ ਪਵੇਗਾ, ਰੁਜ਼ਗਾਰ ਪੈਦਾ ਹੋ ਸਕਦਾ। ਨਾਲ ਮੇਰਾ ਇੱਕ ਸਵਾਲ ਹੈ ਜਿਹਦਾ ਗਰਗ ਸਾਹਿਬ ਜਵਾਬ ਨਹੀਂ ਦੇ ਰਹੇ, ਪਤਾ ਨਹੀਂ ਕਿਉਂ ਨਹੀਂ ਦੇ ਰਹੇ, ਤੁਹਾਡੇ ਕੋਲ ਜਵਾਬ ਹੋਇਆ ਤਾਂ ਦੇ ਦਿਓ। ਉਹ 700 ਨੌਜਵਾਨ ਕਿੱਥੇ ਜਿਹਨੂੰ ਰੁਜ਼ਗਾਰ ਮਿਲਦਾ ਰੋਜ਼? KP ਜੀ, ਜੇ 700 ਨੌਜਵਾਨਾਂ ਨੂੰ ਰੋਜ਼ ਰੁਜ਼ਗਾਰ ਮਿਲੇ ਤਾਂ ਪੰਜਾਬ, ਮੇਰਾ ਖਿਆਲ ਹੈ ਪੰਜਾਬ ਦੀ 6 ਮਹੀਨੇ ਜਾਂ ਸਾਲ ਦੇ ਵਿੱਚ ਜਿਹੜੀ ਦੇਖਿਆ ਉਹੀ ਬਦਲ ਜਾਏ। ਤੁਹਾਡੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਕਿ ਇਸ ਤਰ੍ਹਾਂ ਦੇ ਰਿਪੋਰਟਾਂ ਆ ਰਹੀਆਂ ਵੀ ਪੰਜਾਬ ਨੂੰ ਜਿਹੜਾ ਖੁਸ਼ਹਾਲੀ ਦਾ ਇੱਕ ਮਤਲਬ ਸਵਰਗ ਮੰਨਿਆ ਜਾਂਦਾ ਸੀ, ਉਹਦੀ ਧਰਤੀ 'ਤੇ ਜਿਉਣ ਵਾਲੇ ਮਨੁੱਖਾਂ ਦੇ ਚਿਹਰਿਆਂ ਉੱਤੇ ਰੌਣਕ ਨਹੀਂ ਵੇਖਣ ਨੂੰ ਮਿਲਦੀ। ਜੇ 700 ਰੋਜ਼ ਰੁਜ਼ਗਾਰ ਮਿਲਦਾ ਤਾਂ ਉਹ ਰੌਣਕ ਸਾਨੂੰ ਕਮ ਸੇ ਕਮ ਸਾਹਮਣੇ ਨਜ਼ਰ ਆਉਂਦੀ, ਜਿਹੜੀ ਨਹੀਂ ਨਜ਼ਰ ਆ ਰਹੀ ਬਿਲਕੁਲ ਇਹ ਝੂਠ ਆ। ਦੂਜੀ ਗੱਲ ਇਹ ਹੈਗੀ ਹੈ, ਮਨਰੇਗਾ ਦੀ ਗੱਲ ਕਰ ਰਿਹਾ, ਮਨਰੇਗਾ ਦੇ ਇਹਨਾਂ ਨੂੰ ਸੰਧੂ ਸਾਹਿਬ ਨੂੰ ਪਤਾ ਹੋਣਾ ਹੈ ਵੀ ਮਨਰੇਗਾ ਦੇ ਤਹਿਤ ਜਿੰਨੀ ਲੇਬਰ ਬਣਦੀ ਹੈ ਕਿ ਉਨੀ ਸਰਕਾਰ ਦੇ ਰਹੀ ਹੈ, ਅੱਧੀ ਉਹਦੇ ਤੋਂ ਦੇ ਰਹੀ ਹੈ ਜਿੰਨੀ ਦੇਣੀ ਬਣਦੀ ਹੈ। ਸਕਿੱਲਡ ਅਤੇ ਅਨਸਕਿੱਲਡ ਨੂੰ ਮਨਰੇਗਾ ਦੇ ਤਹਿਤ ਕਿੰਨਾ ਪੈਸਾ ਦੇਣਾ ਚਾਹੀਦਾ ਆ, ਉਸ ਨਾਲੋਂ ਅੱਧੀ ਪੰਜਾਬ ਸਰਕਾਰ ਅੱਧਾ ਪੈਸਾ ਦੇ ਰਹੀ ਹੈ, ਇੱਥੋਂ ਤੱਕ ਕਿ ਹਰਿਆਣੇ ਨਾਲੋਂ ਵੀ ਘੱਟ ਪੈਸੇ ਦੇ ਰਹੇ ਆ, ਹਿਮਾਚਲ ਨਾਲੋਂ ਵੀ ਘੱਟ ਪੈਸੇ ਦਿੱਤੇ ਜਾ ਰਹੇ ਆ। ਸੋ ਮਨਰੇਗਾ ਦੀ ਵੀ ਯੋਜਨਾ ਜਿਹੜੀ ਹੈਗੀ ਹੈ ਜਿਸ ਤਰ੍ਹਾਂ ਇਮਾਨਦਾਰੀ ਨਾਲ ਲਾਗੂ ਕਰਨੀ ਚਾਹੀਦੀ, ਪੰਜਾਬ 'ਚ ਨਹੀਂ ਲਾਗੂ ਹੋ ਰਹੀ। ਦੂਜੀ ਗੱਲ ਇਹ ਆ, ਮੈਨੂੰ ਬੇਰੁਜ਼ਗਾਰੀ ਪੰਜਾਬ ਦੇ ਵਾਸਤੇ ਨਾ ਬਰੂਦ ਦਾ ਢੇਰ ਲੱਗਦਾ ਆ ਵੀ ਜਿਹਦੇ ਉੱਤੇ ਪੰਜਾਬ ਇਸ ਵੇਲੇ ਖੜ੍ਹਾ ਹੈ, ਔਰ ਇਹਦਾ ਜਿਹੜਾ ਬਲਾਸਟ ਆ ਉਹ ਮੇਰਾ ਖਿਆਲ ਹੈ ਵੀ ਜਿਹੜੇ ਦੂਜਾ ਬਰੂਦ ਆ ਉਹ ਤਾਂ ਰੋਕਿਆ ਜਾ ਸਕਦਾ ਹੈ, ਪਰ ਇਸ ਬਰੂਦ ਨੂੰ ਰੋਕਣਾ ਬਹੁਤ ਔਖਾ ਹੋ ਜਾਣਾ ਪੰਜਾਬ ਜੇ ਦੁਬਾਰਾ ਇਹ ਬਰੂਦ ਫਟਿਆ ਪੰਜਾਬ ਦੇ ਅੰਦਰ। ਬੜੀ ਵੱਡੀ ਚਿੰਤਾ ਜਤਾ ਰਹੇ। ਹਾਂ, ਇਹ ਸੱਚਾਈ ਆ। ਨੀਲਗਮ ਸਾਹਿਬ, ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਨਾ ਉਹ ਡਾਕਟਰ ਸਾਹਿਬ ਦੀ ਗੱਲ ਬਿਲਕੁਲ ਸੱਚੀ ਹੈ, ਔਰ ਇਹਦੇ ਲਈ ਇਕੱਲੀ ਪੰਜਾਬ ਸਰਕਾਰ ਜ਼ਿੰਮੇਵਾਰ ਨਹੀਂ ਹੈਗੀ, ਪੂਰਾ ਸਿਸਟਮ ਇਹਦੇ ਲਈ ਕੇਂਦਰ ਸਰਕਾਰ ਵੱਧ ਜ਼ਿੰਮੇਵਾਰ ਹੈ। ਮੈਂ ਕੇਂਦਰ ਸਰਕਾਰ ਤੇ ਵਾਪਸ ਆਉਂਗਾ। ਨੀਲਗਮ ਸਾਹਿਬ ਜੀ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੱਕ ਬਰੂਦ ਦਾ ਕਾਰਨ ਬਣ ਸਕਦੀ ਹੈ, ਮਨਦੀਪ ਹੋਰਾਂ ਨੇ ਗੱਲ ਕਹੀ ਹੈ। ਨੀਲਗਰੂ ਸਾਹਿਬ, ਮੈਂ ਬਿਲਕੁਲ ਇਹਦੇ ਨਾਲ, ਮੇਰਾ ਸਵਾਲ ਤਾਂ ਸੁਣ ਲਓ ਪਹਿਲਾਂ ਪੂਰਾ। ਤੁਹਾਡੀ ਪਾਰਟੀ ਆਪਸੀ ਮਸਲਿਆਂ 'ਚ ਉਲਝੀ ਪਈ ਹੈ, ਤੁਸੀਂ ਪੰਜਾਬ ਦੇ ਮੁੱਦਿਆਂ ਦਾ ਜ਼ਿਕਰ ਹੀ ਨਹੀਂ ਕਰਦੇ, ਤੁਸੀਂ ਆਪਸ 'ਚ ਲੜੇ, ਤੁਹਾਡੀ ਤਾਂ ਆਪਦੀ ਨੌਕਰੀ ਖਤਰੇ 'ਚ ਆ ਸਕਦੀ ਹੈ। KP ਜੀ, ਇਹ ਆਪਾਂ ਬਹਿਸ ਦਾ ਤੁਸੀਂ ਕਿਸੇ ਦਿਨ ਸਪੈਸ਼ਲ ਰੱਖ ਲੈਣਾ। ਸਪੈਸ਼ਲ ਮੈਂ ਰੱਖ ਲੂੰਗਾ, ਮੇਰਾ ਸਵਾਲ ਇਸ ਕਰਕੇ ਤੁਸੀਂ ਮੁੱਖ ਮੰਤਰੀ ਦੇ ਰਹੋ ਜਦੋਂ ਵੀ ਐਮਐਲਏ ਦਿੱਤੇ ਪੰਜਾਬ ਦੇ ਗੱਲ ਸਾਹਿਬ ਰੁਜ਼ਗਾਰ ਦੀ ਹੋ ਰਹੀ ਹੈ, ਮੇਰਾ ਸਵਾਲ ਕਰਨਾ ਹਰੀ ਬੰਦ ਕਰੋ, ਅੱਜ ਜਦੋਂ ਗੱਲ ਰੁਜ਼ਗਾਰ ਦੀ ਹੋ ਰਹੀ ਹੈ ਗੱਲ ਰੁਜ਼ਗਾਰ ਦੀ ਕਰੋ, ਇਹ ਰੁਜ਼ਗਾਰ ਦੀ ਗੱਲ ਕਰ ਰਹੇ, ਉਸ ਦਿਨ ਰੁਜ਼ਗਾਰ ਦੀ ਹੀ ਗੱਲ ਕਰ ਰਹੇ ਹਾਂ। ਤੁਹਾਡਾ ਫਰਜ਼ ਬਣਦਾ, ਤੁਹਾਡਾ ਫਰਜ਼ ਬਣਦਾ ਮੁੱਖ ਮੰਤਰੀ ਦੇ ਰਹੇ, ਫਰਜ਼ ਬਣਦਾ ਚੁੱਕੋ ਪੰਜਾਬ ਦੇ, ਤੁਸੀਂ ਆਪਸ ਉਲਝੇ ਪਏ ਹੋ, ਬਿਲਕੁਲ ਨਹੀਂ ਤੁਹਾਡੀ ਪਾਰਟੀ 'ਚ ਕਲੇਸ਼ ਹੈ, ਸ਼੍ਰੋਮਣੀ ਕਮੇਟੀ 'ਚ ਕਲੇਸ਼ ਹੈ। ਪੰਜਾਬ ਦੇ ਮਸਲੇ ਚੁੱਕਣ ਵਾਸਤੇ ਹੀ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆਮ ਆਦਮੀ ਪਾਰਟੀ ਨੂੰ, ਔਰ ਉਹ ਮਸਲੇ ਚੁੱਕ ਰਹੀ ਹੈ ਸਰਕਾਰਾਂ ਨੂੰ ਜਗਾਉਣਾ। ਬਿਲਕੁਲ ਬਿਲਕੁਲ, ਤੁਸੀਂ ਇਸ ਗੱਲ ਤੇ ਮੈਂ ਤੁਹਾਡੇ ਨਾਲ ਸਹਿਮਤ ਹੈਗਾ, ਪਰ ਜਿਹੜਾ ਹੈਗਾ ਅੱਜ ਜਿਹੜਾ ਵਿਸ਼ਾ ਹੈਗਾ ਭਵਿਸ਼ੇ ਤੇ ਰਹੀ ਉਹ ਜ਼ਿਆਦਾ ਬਿਹਤਰ ਹੈਗਾ, ਤੇ ਮੈਂ ਮਨਦੀਪ ਜੀ ਹੋਰਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹੈਗਾ ਕਿ ਅੱਜ ਜਿਹੜੇ ਜਿਸ ਤਰੀਕੇ ਦੇ ਭਿਅੰਕਰ ਹਾਲਾਤ ਜਿਹੜੇ ਹੈ ਬੇਰੁਜ਼ਗਾਰੀ ਦੇ ਪੰਜਾਬ ਦੇ ਵਿੱਚ ਬਣੇ ਹੋਏ ਆ,
ਤੇ ਬਿਲਕੁਲ ਇਹ ਬਰੂਦ ਦਾ ਢੇਰ ਹੈਗੇ, ਕਿਸੇ ਟਾਈਮ ਤੇ ਕੁਛ ਵੀ ਬਲਾਸਟ ਇੱਥੇ ਹੋ ਸਕਦਾ ਹੈਗਾ ਜੇਕਰ ਬੇਰੁਜ਼ਗਾਰੀ ਨੂੰ ਨਾ ਰੋਕਿਆ। ਬੇਰੁਜ਼ਗਾਰੀ ਤੁਸੀਂ ਦੇਖੋ ਅੱਜ ਨੌਕਰੀਆਂ ਦੀ ਗੱਲ ਕਰ ਰਹੇ ਨੇ ਕਿ ਅਸੀਂ ਮੇਲੇ ਲਗਾਵਾਂਗੇ, ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਵਿਭਾਗ ਚੱਕ ਲਓ, ਕੋਈ ਡਿਪਾਰਟਮੈਂਟ ਕਿਸੇ ਵੀ ਡਿਪਾਰਟਮੈਂਟ ਦਾ ਚੱਕ ਲਓ, 25 ਤੋਂ ਲੈ ਕੇ 30% ਅਸਾਮੀਆਂ ਉੱਥੇ ਹੈਗੀਆਂ। ਸਾਰੇ ਤੋਂ ਪਹਿਲਾਂ ਕੀ ਇਹਨਾਂ ਨੇ ਕੋਈ ਕੋਸ਼ਿਸ਼ ਕੀਤੀ ਉਹਨਾਂ ਅਸਾਮੀਆਂ ਨੂੰ ਫਿਲਅਪ ਕਰਨ ਦੀ? ਔਰ ਦੂਸਰੀ ਗੱਲ ਜਿਹੜੀ ਹੈਗੀ ਜਿਹਨਾਂ ਦਾ ਚੋਣ ਦੇ ਵਿੱਚ, ਮੈਂ ਉਹੀ ਗੱਲ ਕਹਿ ਰਿਹਾ ਨਾ, ਇਹਨਾਂ ਕੋਲ ਹਰ ਇੱਕ ਚੀਜ਼ ਦਾ ਬਹਾਨਾ, ਪੈਸੇ ਹੈ ਨਹੀਂ ਹੈ, ਪੈਸੇ ਹੈ ਨਹੀਂ ਹੈ, ਹਰ ਸਰਕਾਰ ਇਹੀ ਬਹਾਨਾ ਲਗਾ ਦਿੰਦੀ ਹੈ ਖਜ਼ਾਨਾ ਖਾਲੀ ਹੈ। ਜੋ ਖਜ਼ਾਨਾ ਖਾਲੀ ਹੈ ਤੁਹਾਨੂੰ ਖਜ਼ਾਨਾ ਕਿਉਂ ਕਹਿੰਦੇ ਹੋ? ਪੀਪਾ ਆਖੋ। ਤੇ ਉਹ ਖਜ਼ਾਨਾ ਉਦੋਂ ਖਾਲੀ ਕਿਉਂ ਨਹੀਂ ਹੁੰਦਾ ਜਦੋਂ ਲਗਜ਼ਰੀ ਗੱਡੀਆਂ ਖਰੀਦਣੀਆਂ ਨੇ? ਇਹ ਉਦੋਂ ਖਜ਼ਾਨਾ ਖਾਲੀ ਕਿਉਂ ਨਹੀਂ ਹੁੰਦਾ ਜਦੋਂ MLA ਨੇ ਜਾਂ ਮੰਤਰੀ ਨੇ ਆਪਣੀ ਤਨਖਾਹਾਂ ਵਧਾਉਣੀਆਂ ਹੈਗੀਆਂ? ਆਮ ਲੋਕਾਂ ਵਾਸਤੇ ਇਹ ਜਾਨੀ ਖਜ਼ਾਨਾ ਖਾਲੀ ਕਿਉਂ? ਆਮ ਲੋਕਾਂ ਲਈ ਖਜ਼ਾਨਾ ਖਾਲੀ ਕਿਉਂ ਹੈਗਾ? ਔਰ ਦੂਸਰੀ ਗੱਲ ਇਹ ਜਾਨੀ ਕਿ ਸੰਧੂ ਸਾਹਿਬ ਇਹ ਦੱਸਣ ਕਿ ਇਹ ਕਹਿ ਰਹੇ ਪਿਛਲੇ 10 ਸਾਲਾਂ ਦੀ ਗੱਲ, ਹੁਣ ਤੇ 2 ਸਾਲ ਇਹਨਾਂ ਦੀ ਸਰਕਾਰ ਬਣੀ ਨੂੰ ਹੋ ਗਏ, ਇਹਨਾਂ 2 ਸਾਲਾਂ ਦੇ ਵਿੱਚ ਇਹਨਾਂ ਨੇ ਇਹੋ ਜਿਹਾ ਕਿਹੜਾ ਇਨਫਰਾਸਟ੍ਰਕਚਰ ਪੈਦਾ ਕੀਤਾ, ਜਿਹੋ ਜਿਹਾ ਕੀ ਮਾਹੌਲ ਬਣਾਇਆ ਕਿ ਇੱਥੇ ਇੰਡਸਟਰੀ ਆਈ? ਜਦਕਿ ਸ਼ੁਰੂ ਦੇ ਵਿੱਚ ਮੁੰਬਈ ਵੀ ਗਏ ਸੀ ਤੇ ਬੜੀ ਉਦੋਂ ਗੱਲਾਂ ਕੀਤੀਆਂ ਸੀ ਮਨਪ੍ਰੀਤ ਬਾਦਲ ਨੇ ਵੀ ਤੇ ਕੈਪਟਨ ਸਾਹਿਬ ਨੇ ਵੀ ਕਿ ਹਾਂ ਇੰਡਸਟਰੀ ਸਾਡੇ ਨਾਲ ਜਾਨੀ ਕਿ ਇੱਥੇ ਪੰਜਾਬ ਦੇ ਵਿੱਚ ਆ ਰਹੀ ਹੈ ਰੁਜ਼ਗਾਰ ਤਾਂ ਉੱਥੋਂ ਪੈਦਾ ਹੋਏਗਾ। ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ, ਜਦੋਂ ਇਹਨਾਂ ਨੇ ਵਾਅਦਾ ਕੀਤਾ ਸੀ ਘਰ ਘਰ ਨੌਕਰੀ ਦੇਵਾਂਗੇ, ਮੰਨ ਲਿਆ ਨੌਕਰੀ ਹਾਲੇ ਨਹੀਂ ਪੈਦਾ ਕਰ ਸਕੇ, ਨਹੀਂ ਨੌਕਰੀ ਨਹੀਂ ਦੇ ਸਕੇ, ਪਰ ਇਹਨਾਂ ਨੇ ਇੱਕ ਹੋਰ ਵਾਅਦਾ ਵੀ ਕੀਤਾ ਸੀ ਜੇ ਨੌਕਰੀ ਨਹੀਂ ਦੇਵਾਂਗੇ ਤਾਂ ਬੇਰੁਜ਼ਗਾਰੀ ਭੱਤਾ ਦੇਵਾਂਗੇ। ਕਿੰਨੇ ਲੋਕਾਂ ਨੂੰ ਬੇਰੁਜ਼ਗਾਰੀ ਭੱਤਾ ਸ਼ੁਰੂ ਕੀਤਾ? ਬਹੁਤ ਇੰਪੋਰਟੈਂਟ ਸਵਾਲ ਹੈ, ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ ਜੇ ਤੁਹਾਡੇ ਕੋਲ ਨੌਕਰੀ ਨਹੀਂ ਹੈਗੀ ਬੇਰੁਜ਼ਗਾਰੀ ਭੱਤਾ ਦੇ ਰਹੇ ਹੋ ਤੁਸੀਂ? ਚੋਣ ਮੈਨੀਫੈਸਟੋ ਵਿੱਚ ਵਾਅਦੇ ਬਹੁਤ ਵੱਡੇ ਕੀਤੇ ਜਾਂਦੇ ਆ, ਕੇਂਦਰ ਸਰਕਾਰ ਨੇ ਵੀ ਕਿਹਾ ਸੀਗਾ ਸਾਲ ਵਿੱਚ 2 ਕਰੋੜ ਨੌਕਰੀਆਂ ਦੇ ਦੇਵਾਂਗੇ, ਉਹਨਾਂ ਨੇ ਵੀ ਕਿਹਾ ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੇ ਹਾਂ, ਪਕੌੜੇ ਵੇਚਣਾ ਵੀ ਰੁਜ਼ਗਾਰ। ਬ੍ਰੇਕ ਤੋਂ ਵਾਪਸ ਆ ਰਿਹਾ, ਜਦੋਂ ਇਹੋ ਜਿਹੇ ਹਾਲਾਤ ਹੋਣ ਤੇ ਸਵਾਲ ਪੁੱਛਣੇ ਲਾਜ਼ਮੀ ਹੈ, ਜਵਾਨੀ ਕਰੇ ਤਾਂ ਕਰੇ। ਘਰ ਘਰ ਰੁਜ਼ਗਾਰ ਦੇਣ ਦੇ ਦਾਅਵੇ ਵਾਲੇ ਪੰਜਾਬ ਸਰਕਾਰ ਦੇ ਰੁਜ਼ਗਾਰ ਮੇਲਿਆਂ ਦਾ ਸੱਚ ਕੀ ਹੈ? ਲੜਤਾਰ ਸੰਧੂ, ਇੱਕ ਸਵਾਲ ਉੱਠਿਆ, ਆਮ ਆਦਮੀ ਪਾਰਟੀ ਨੇ ਬੜਾ ਇੰਪੋਰਟੈਂਟ ਸਵਾਲ ਪੁੱਛਿਆ ਹੈਗਾ, ਹੋ ਸਕਦਾ ਤੁਸੀਂ ਭੁੱਲ ਗਏ ਹੋ, ਪਰ ਇਹ ਨਹੀਂ ਭੁੱਲਦੇ ਪਏ ਸਵਾਲ, ਕਿਉਂਕਿ ਸਾਡੀ ਲੜਾਈ ਜ਼ਰੂਰ ਹੈਗੀ ਆਪਸ ਦੇ ਵਿੱਚ ਪਾਰਟੀ ਦੇ ਵਿੱਚ, ਪਰ ਅਸੀਂ ਸਵਾਲ ਪੁੱਛਾਂਗੇ ਸਰਕਾਰ ਤੋਂ, ਬੇਰੁਜ਼ਗਾਰੀ ਭੱਤਾ ਕਿਉਂ ਨਹੀਂ ਦੇ ਰਹੇ? ਪੈਸੇ ਨਹੀਂ, ਪੈਸੇ ਇਹ ਤਾਂ ਸਾਰੇ ਪੰਜਾਬ ਨੂੰ ਇਹ ਕਦੋਂ ਤੱਕ ਕਹਿੰਦੇ ਰਹੋਗੇ ਪੈਸੇ ਨਹੀਂ, ਕਦੋਂ ਤੱਕ ਕਹਿੰਦੇ ਰਹੋਗੇ ਤਾਰਾ ਸੰਧੂ, ਕਦੋਂ ਤੱਕ? ਮੈਨੂੰ ਇੱਕ ਦੱਸ ਦਿਓ, ਸਰਕਾਰ ਦਾ ਕੋਈ ਪਲਾਨ ਹੁੰਦਾ ਨਾ ਵੀ ਕਦੋਂ ਤੱਕ ਅਸੀਂ ਆਹ ਕਰਾਂਗੇ, ਕਦੋਂ ਤੱਕ ਅਸੀਂ ਮੂਰਤੀ ਬਣਾਵਾਂਗੇ, ਕਦੋਂ ਤੱਕ ਅਸੀਂ ਬੁੱਤ ਬਣਾ ਦੇਵਾਂਗੇ, ਕਦੋਂ ਤੱਕ ਅਸੀਂ ਆਹ ਸਥਾਪਿਤ ਕਰ ਦਾਂਗੇ? ਸਰਕਾਰ ਦਾ ਇੱਕ ਪਲਾਨ ਹੋਊਗਾ, ਸਰਕਾਰ ਦਾ ਬਲੂ ਪ੍ਰਿੰਟ ਹੋਊਗਾ, ਕਦੋਂ ਤੱਕ ਅਸੀਂ ਇਹ ਕਹਿੰਦੇ ਰਹਾਂਗੇ ਖਜ਼ਾਨਾ ਖਾਲੀ ਹੈ? ਮੈਨੂੰ ਦੱਸ ਦਿਓ, ਮੈਂ ਉਸ ਦਿਨ ਤੋਂ ਪਹਿਲਾਂ ਤੱਕ ਜੇ ਸਵਾਲ ਪੁੱਛ ਕੇ ਤਾਂ ਕਹਿ ਦਿਓ। ਮੈਂ ਤੁਹਾਨੂੰ KPG ਇੱਕ ਸਵਾਲ ਕਰਾਂ ਪਹਿਲਾਂ ਕਿ 16 ਮਾਰਚ ਨੂੰ ਸਰਕਾਰ ਬਣਦੀ ਹੈ ਤੇ 1 ਅਪ੍ਰੈਲ ਤੋਂ ਕਣਕ ਆਉਣੀ ਸੀਗੀ, ਜਿਹੜਾ 31,000 ਪੁਰਾਣੀ ਸਰਕਾਰ ਨੇ ਚੱਕ ਲਿਆ ਸੀ ਗਿਣਤੀ ਤੋਂ ਇੱਕ ਦਿਨ ਪਹਿਲਾਂ, ਉਹਦੇ ਕਰਕੇ 1200 ਕਰੋੜ ਦਾ ਉਹਨਾਂ ਨੇ ਕਿਹਾ ਪਹਿਲਾਂ ਇੱਥੇ ਕਿਸ਼ਤ ਜਮ੍ਹਾਂ ਕਰਾਓ ਫਿਰ ਅਸੀਂ CC ਲਿਮਿਟ ਜਾਰੀ ਕਰਾਂਗੇ। ਕਿਸਾਨ ਬਚਾਇਆ, ਅਪ੍ਰੈਲ ਦੇ ਮਹੀਨੇ 'ਚ ਨਵੀਆਂ ਐਡਮਿਸ਼ਨ ਹੁੰਦੀਆਂ, 800 ਸਕੂਲ ਐਨ ਡੁੱਬਣ ਦੇ ਕਿਨਾਰੇ ਸੀਗਾ, ਉਹ ਕੈਪਟਨ ਸਰਕਾਰ ਨੇ ਬਚਾਇਆ ਤਾਂ ਜੋ ਉਹਦੇ 'ਚ ਜਿਹੜੀ ਹੈ LKG UKG ਇਹ ਕਲਾਸਾਂ ਸ਼ੁਰੂ ਕਰਵਾ ਕੇ, ਤਾਂ ਹੀ ਅੱਜ ਗਿਣਤੀ ਵਧੀ ਹੈ ਕਮਿਸ਼ਨ ਤੁਸੀਂ ਲਾਗੂ ਨੀ ਕਰਦੇ ਪਏ, ਕਿੰਨਾ ਕੁਛ ਪੈਂਡਿੰਗ ਪਿਆ ਇਤਿਹਾਸ, 800 ਸਕੂਲਾਂ ਤੇ ਤੁਸੀਂ ਕੁਹਾੜਾ ਫੇਰ ਕੇ ਤੁਸੀਂ ਕਹਿੰਦੇ ਬਹੁਤ ਕੁਛ ਕਰਤਾ, ਕੁਹਾੜਾ ਕਿੱਥੇ ਬਚਾਏ ਹੈ? ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰ, ਪੰਜਾਬ ਦੇ ਵੱਡੇ ਹਿਸਟੋਰੀਅਨ, ਉਹਦੇ ਵਿੱਚ ਜੇ ਉਹ ਫੇਰ ਵੀ ਕਰੈਕਟ ਨਹੀਂ ਕਰ ਸਕੇ ਤਾਂ ਇਹ ਉਹਨਾਂ ਨੂੰ ਪੁੱਛੋ ਨਾ, ਸਰਕਾਰ ਨੂੰ ਕਿਉਂ ਪੁੱਛਦੇ? ਉਹਨਾਂ ਨੂੰ ਅਧਿਕਾਰ ਦਿੱਤੇ ਆ, ਕਿਉਂ ਅੱਜ ਅਕਾਲੀ ਦਲ ਕਾਂਗਰਸ ਤੇ ਸਵਾਲ ਕਰਦਾ? ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਪੁੱਛੋ, ਉਹ ਵੀ ਤਾਂ ਹਿਸਟੋਰੀਅਨ ਹੀ ਹੈ। ਬੜਾ ਵਧੀਆ ਸਵਾਲ ਹੈ, ਪੁਰਾਣੀ ਕਿਤਾਬ ਬਹੁਤ ਵਧੀਆ ਸੀ, ਪੁਰਾਣੀ MBTC ਜਿਹੜੀ ਬਹੁਤ ਪੁਰਾਣੀ, ਤਾਂ ਹੁਣ ਮਜਬੂਰੀ ਚ ਲਾਈ ਹੈ। ਮਜਬੂਰੀ ਤੁਸੀਂ ਉਹੀ ਦੁਬਾਰਾ ਪੜਾਉਣ ਲੱਗੇ ਹੋ ਨਾ, ਉਹੀ ਦੁਬਾਰਾ ਪੜਾਉਣ ਲੱਗੇ ਹੋ ਨਾ, ਗਲਤੀਆਂ ਵਾਲੀ ਮਜਬੂਰੀ ਨਹੀਂ, ਚਲੋ ਗਲਤੀਆਂ ਵਾਲੀ ਨਹੀਂ ਜਿਹੜੀ ਉਦੋਂ ਪਹਿਲਾਂ ਸੀ। ਠੀਕ ਨਹੀਂ, ਡਟ ਗਏ ਬਿਲਕੁਲ, ਜਿਹੜਾ ਇਹ ਕਹਿੰਦੇ ਨੇ, ਮੈਂ ਪਹਿਲੀ ਗੱਲ ਤਾਂ ਇਸ ਗੱਲ ਨਾਲ ਸਹਿਮਤ ਹਾਂ, ਜੇ 700 ਰੁਜ਼ਗਾਰ ਕੈਲਕੂਲੇਟ ਨਹੀਂ ਅਸੀਂ ਕਰੇ, 700 ਦੇ ਉਹ ਤਾਂ 2,10,000 ਰੁਜ਼ਗਾਰ ਬਣਦਾ, 2,40,000 ਰੁਜ਼ਗਾਰ ਤਾਂ ਜਵਾਬ ਦੇ ਰਹੇ ਇਹਨਾਂ ਨੇ, ਤਾਂ ਹੀ ਨਹੀਂ ਜਵਾਬ ਦੇ ਰਹੇ 700, ਮੈਂ ਜਾਣ ਕੇ ਵੀ 700 ਦਿੱਤਾ ਜਾ ਸਕਦਾ, 700 ਰੁਜ਼ਗਾਰ ਕੁਛ ਵੀ ਨਹੀਂ ਹੈ, ਇੰਨੇ ਬੰਦੇ ਮਰੀ ਜਾਂਦੇ, ਉਹ 700 ਦੇ ਨਾਲ 2,80,000 ਦੇ ਨਾਲ 2,62,000 ਤਾਂ ਪਿਛਲੇ ਸਾਲ ਇਹਨੇ ਨਾ 2,10,000 ਤਾਂ ਦੇ ਹੀ ਦਿੱਤਾ, ਸੋ ਮੈਂ 700 ਦੇ ਇਹ ਫਿਗਰ ਐਂ ਘੁਮਾ ਕੇ ਪੇਸ਼ ਕਰਨਾ, 700 ਬੜੀ ਵੱਡੀ ਲੱਗਦੀ ਹੈ ਰੋਜ਼ ਦੀ, ਵੀ ਰੋਜ਼ ਮਿਲਦਾ ਇਹ 700 ਰੋਜ਼ ਮਿਲ ਗਏ ਤਾਂ ਵੀ ਸੁਈਸਾਈਡ ਨਹੀਂ ਖਤਮ ਹੋਣਗੇ, ਤਾਂ ਵੀ ਲੋਕਾਂ ਦਾ ਰੁਜ਼ਗਾਰ ਨਹੀਂ ਬਣਨਾ, ਇਹ 700 ਨਹੀਂ ਹੋਣਾ, ਕਿਉਂਕਿ ਬਹੁਤ 22 ਲੱਖ ਨੌਜਵਾਨ ਬੇਰੁਜ਼ਗਾਰ ਹੈ ਪੰਜਾਬ 'ਚ, ਅਤੇ 22 ਲੱਖ ਜਿਹੜਾ ਬੇਰੁਜ਼ਗਾਰ ਹੈ ਉਹਦਾ ਕੀ ਕਰੋਗੇ? ਉਹ ਬਰੂਦ ਹੀ ਹੈ, ਉਹ ਸੱਚਮੁੱਚ ਬਰੂਦ ਹੈ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਜਦ ਇਹ ਕਿਤਾਬਾਂ ਦੀ ਗੱਲ ਕਰਦੇ ਨੇ, ਸਕੂਲਾਂ ਦੀ ਗੱਲ ਕਰਦੇ ਨੇ, ਇਹ ਪੜ੍ਹ ਲੈਣਾ 15 ਦਿਨ ਪਹਿਲਾਂ ਦੀ ਗੱਲ, ਮੈਂ ਕੱਲ੍ਹ ਹੀ ਆਰਟੀਕਲ ਇੱਕ ਲਿਖ ਰਿਹਾ ਸੀ, ਉਹਦੇ 'ਚ ਮੈਂ ਲਿਖ ਰਿਹਾ ਸੀ
402 ਬੱਚਿਆਂ ਨੂੰ ਟੀਚਰ ਦੋ, 226 ਬੱਚੇ ਟੀਚਰ ਕੋਈ ਨਹੀਂ ਅੰਮ੍ਰਿਤਸਰ ਦੇ ਵਿੱਚ। ਕੀ ਕਹੋਗੇ ਤੁਸੀਂ? 10 ਸਕੂਲਾਂ ਦੀ ਲਿਸਟ ਦਿੱਤੀ ਹੈ, ਮੈਂ ਆ ਜਾਊਗੀ ਅਖਬਾਰ 'ਚ ਦੇਖ ਲੈਣੇ, ਪੜ੍ਹ ਲੈਣ। ਇਹ ਕੋਈ ਇਹਨਾਂ ਦਾ ਇਹੋ ਜਿਹਾ ਪ੍ਰਸ਼ਾਸਨ ਨਹੀਂ, ਇਹ ਬਿਊਰੋਕਰੈਟਿਕ ਸਟਾਈਲ ਚਲਾ ਰਹੇ ਨੇ। ਉਹਦੇ 'ਚ ਉਹਨੇ ਕਹਿਤਾ ਇਤਿਹਾਸਿਕ ਕਿਤਾਬ ਹੈ, ਇਹਨਾਂ ਦੀ ਨਹੀਂ ਬਣੀ। ਅਤੇ ਸ਼੍ਰੋਮਣੀ ਕਮੇਟੀ ਦੇ ਰਾਜ ਕਾ ਹੁਣ ਕਹਿੰਦੇ ਉਹ ਪੁਰਾਣੀ ਲਾ ਦਿਓ। ਜੇ ਤੁਸੀਂ ਪੁਰਾਣੀ ਲਾਉਣੀ ਸੀ ਫਿਰ ਪਹਿਲੇ ਦਿਨ ਹੀ ਲਾ ਦਿੰਦੇ। 16 ਕਰੋੜ ਦਾ ਉਹ 'ਚ ਕਪੜਾ ਉਹ ਕਿਤਾਬ ਦੇ ਵਿੱਚ, ਜਿਹੜੀ ਕਿਤਾਬ ਇਹ ਲਵਾ ਰਹੇ ਨੇ। ਉਸ ਕਿਤਾਬ 'ਚ ਲਿਖਿਆ ਗੁਰੂ ਹਰਗੋਬਿੰਦ ਸਾਹਿਬ ਨੇ ਜਹਾਂਗੀਰ ਦੀ ਨੌਕਰੀ ਕਰੀ, ਉੱਥੋਂ ਗਵਾਲੀਅਰ ਦੇ ਕਿਲ੍ਹੇ 'ਚੋਂ ਵਾਪਸ ਆ ਕੇ ਸਭਾ ਸਰਦਾਰ ਬਣੇ ਉਹਨਾਂ ਦੇ। ਇਹ ਮੈਨੂੰ ਕੋਈ ਪੰਜਾਬੀ ਦੱਸਦੇ ਵੀ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਉੱਥੇ ਸ਼ਰਤਾਂ ਲਾ ਕੇ ਆਉਂਦੇ ਨੇ ਵੀ ਆਹ 52 ਨੂੰ ਨਾਲ ਛੱਡੋ ਅਤੇ ਉਹ ਜਹਾਂਗੀਰ ਦੀ ਨੌਕਰੀ ਕਰਨਗੇ ਫੌਜ ਦੀ। ਇਹ ਕਿੱਥੇ ਇਹ ਪੜ੍ਹਾਇਆ ਜਾ ਰਿਹਾ? ਪਿਛਲੇ 10 ਸਾਲ ਤੋਂ ਇਹ ਪੜ੍ਹਾਇਆ ਜਾ ਰਿਹਾ ਵੀ ਗੁਰੂ ਨਾਨਕ ਦੇਵ ਜੀ ਨੇ ਤਾਂ ਜਾਤ ਪਾਤ ਦਾ ਵਿਰੋਧ ਹੀ ਨਹੀਂ ਕੀਤਾ। ਇਹ ਜੇ ਜਦ ਤੁਸੀਂ ਇੱਕ ਬਿਆਨ ਦੇਣਾ, ਇਹਨਾਂ ਨੇ ਸੰਧੂ ਸਾਹਿਬ ਨੇ ਤਾਂ ਉਹ ਜਸਟੀਫਾਈ ਕਰਨਾ ਕਿਉਂਕਿ ਕੈਪਟਨ ਨੇ ਬਿਆਨ ਦਿੱਤਾ ਵੀ ਐਂ ਕਰ ਦਿਓ ਐਂ ਕਰ ਦਿਓ ਐਂ ਕਰ ਦਿਓ, ਐਂ ਨਹੀਂ ਹੁੰਦਾ ਹੁੰਦਾ। ਤੁਹਾਨੂੰ ਕੁਛ ਨਾ ਕੁਛ ਸੋਚਣਾ ਪਏਗਾ। ਮੇਰੀ ਬੇਨਤੀ ਲੈਟ ਮੀ ਕੰਪਲੀਟ ਜਦ ਤੁਸੀਂ ਆ ਕੇ ਬੰਦ ਕਰੀ ਮੈਂ ਉਦੋਂ ਤੋਂ ਬਾਅਦ ਦੀ ਗੱਲ ਕਰੂੰਗਾ। ਨਹੀਂ ਨਹੀਂ ਮੈਂ ਨਾ ਮੈਂ ਠੀਕ ਹੈ ਤੁਹਾਡਾ ਸਵਾਲ ਡਾਕਟਰ ਤਾਰਾ ਸਿੰਘ, ਤੁਹਾਡਾ ਸਵਾਲ ਠੀਕ ਹੈ, ਤੁਸੀਂ ਕਰਨਾ ਸੀ ਨਾ, ਇਹਨਾਂ ਨੂੰ ਕੋ ਕਹਿ ਰਹੇ ਹੋ ਤੁਸੀਂ ਕਰਨਾ ਸੀ? ਤੁਸੀਂ ਉਹਨਾਂ ਨੂੰ ਸਵਾਲ, ਉਹਨਾਂ ਨੇ ਤਾਂ ਧਰਨੇ ਕਹਿਤਾ ਅਸੀਂ ਲਾਵਾਂਗੇ, ਤੁਸੀਂ ਕਹਤਾ ਅਸੀਂ ਪੁਰਾਣੀ ਕਿਤਾਬ ਲਾਵਾਂਗੇ। ਨਹੀਂ ਨਹੀਂ ਮੈਂ ਤਾਂ ਕਹਿਣਾ ਵੀ ਇਹ ਜਿਹੜਾ ਕਹਿਣਾ ਇਹ ਗਲਤ ਹੈ। ਇਹ ਜਿਹੜਾ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਿਆ ਜਾ ਰਿਹਾ, ਕਿਉਂਕਿ ਉੱਥੇ ਬੱਚਾ ਜਿਹੜਾ 3 ਲੱਖ ਪੜ੍ਹਦਾ ਉਹ ਦਲਿਤਾਂ ਦਾ, ਗਰੀਬਾਂ ਦਾ, ਪੇਂਡੂਆਂ ਦਾ, ਜਿਨ੍ਹਾਂ ਦੇ ਕੋਈ ਆਮਦਨ ਨਹੀਂ। ਉਹਦੇ 'ਚ ਨਾ ਟੀਚਰ ਦਾ ਕੋਈ ਇੰਟਰਸਟ ਆ ਵੀ ਉਹ ਪੜ੍ਹੇ, ਨਾ ਇਹਨਾਂ ਦਾ ਇੰਟਰਸਟ ਹੈ। ਇਹ ਤਾਂ ਸਮਝਣ ਵੀ ਸਾਡੇ ਘਰਾਂ 'ਚ ਕੰਮ ਕਰਨ ਵਾਲੇ ਕਿਵੇਂ ਆਉਣਗੇ ਜੇ ਪੜ੍ਹ ਗਏ? ਸਾਡਾ ਜਿਹੜਾ 33 ਲੱਖ ਫਰਜੰਦ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ, ਸੋਹਣੀਆਂ ਟਾਈਆਂ ਲਾ ਕੇ ਫਿਰ ਉਹ ਮੁਕਾਬਲਾ ਕਰੇਗਾ? ਇਹ ਮੁਕਾਬਲੇ ਤੋਂ ਬਾਹਰ ਕੱਢ ਰਹੇ ਨੇ। ਸੋ ਦੂਜੀ ਗੱਲ, ਉਹਨਾਂ ਨੂੰ ਮੁਕਾਬਲੇ 'ਚੋਂ ਬਾਹਰ ਕੱਢ ਕੇ ਉਹਨਾਂ ਨੂੰ ਬੇਰੁਜ਼ਗਾਰ ਰੱਖ ਰਹੇ ਨੇ। ਉਹ ਉਹਨਾਂ ਨੂੰ ਫਿਰ ਕਹਿੰਦੇ ਤੁਸੀਂ ਰੁਜ਼ਗਾਰ ਲੈਂਦੇ ਫਿੱਟੀ ਨਹੀਂ। ਜੇ 8ਵੀਂ ਦੇ ਜੇ 16 ਤੋਂ 18 ਸਾਲ ਦੇ ਪੰਜਾਬ ਦੇ 49% ਬੱਚਿਆਂ ਨੂੰ ਤਕਸੀਮ ਨਹੀਂ ਕਰਨੀ ਆਉਂਦੀ 517 ਨੂੰ 4 ਤੇ, ਤੇ ਫਿਰ ਕਿਹੜਾ ਰੁਜ਼ਗਾਰ ਉਹਨਾਂ ਨੂੰ ਮਿਲੇਗਾ? ਠੀਕ ਬਹੁਤ ਬਹੁਤ ਇੰਪੋਰਟੈਂਟ ਸਵਾਲ ਹੈ ਮਦਨਦੀਪ। ਇੱਕ ਸਵਾਲ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ, ਜਿਹੜਾ ਸਵਾਲ ਮੈਂ ਇੱਥੇ ਲੈ ਕੇ ਆਇਆ ਸੀਗਾ ਇਤਿਹਾਸ ਦੀ ਕਿਤਾਬ ਵਾਲਾ, ਉਹ ਮੈਂ ਜਾਣ ਬੁੱਝ ਕੇ ਲੈ ਕੇ ਆਇਆ ਸੀਗਾ। ਜਦੋਂ ਸਾਡੇ ਜਵਾਨਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਵਿਦਿਆਰਥੀਆਂ ਨੂੰ, ਸਾਡੇ ਬੱਚਿਆਂ ਨੂੰ ਇਤਿਹਾਸ ਗਲਤ ਪੜ੍ਹਾਇਆ ਜਾਵੇਗਾ, ਅਸੀਂ ਨੌਕਰੀ ਕਿਵੇਂ ਲਵਾਂਗੇ? KP ਜੀ, ਮਸਲਾ ਜਿਹੜਾ ਇੱਥੇ ਉੱਠਿਆ ਸੀ ਨਾ ਇਹ ਬੜੀ ਇੰਪੋਰਟੈਂਟ ਗੱਲ ਹੈ, ਜਿਹਦਾ ਡਾਕਟਰ ਸਾਹਿਬ ਬੜੀ ਕਲੀਅਰ ਕਰ ਚੁੱਕਿਆ ਤੁਹਾਨੂੰ ਇਹਦੇ ਕਾਰਨ ਜਿਹੜੇ। ਦੂਜੀ ਗੱਲ ਇਹ ਆ ਵੀ ਇੱਥੇ ਤੁਸੀਂ ਆਮ ਆਦਮੀ ਪਾਰਟੀ ਨੂੰ ਸਵਾਲ ਕੀਤਾ ਸੀ, ਇਹ ਭੜਕ ਗਏ ਸੀ। ਆਮ ਆਦਮੀ ਪਾਰਟੀ ਇਸ ਵੇਲੇ ਆਪੋਜੀਸ਼ਨ ਸੀ ਵਿਧਾਨ ਸਭਾ ਦੇ ਵਿੱਚ, ਠੀਕ ਹੈ, ਔਰ ਇਹ ਪਾਰਟੀ ਖੇਰੂ ਹੋ ਗਈ ਹੁਣ, ਸ਼ਾਇਦ ਉਹ ਵੀ ਆਪੋਜੀਸ਼ਨ ਮਾੜੀ ਮੋਟੀ ਜਿਹੜੀ ਹੈਗੀ ਉਹ ਵੀ ਖਤਮ ਹੋ ਜਾਏਗੀ। ਆਪੋਜੀਸ਼ਨ ਬਹੁਤ ਕਮਜ਼ੋਰ ਹੈ ਇਸ ਵੇਲੇ ਪੰਜਾਬ ਦੀ, ਕੋਈ ਮਤਲਬ ਚੈਲੰਜ ਨਹੀਂ ਹੈਗਾ। ਆਪੋਜੀਸ਼ਨ ਕਮਜ਼ੋਰ ਹੈ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਖਜ਼ਾਨੇ ਦੀ ਗੱਲ ਚੱਲ ਰਹੀ ਸੀ, ਇਹ ਵਾਰ ਵਾਰ ਇਹੀ ਕਹੀ ਜਾਂਦੇ ਖਜ਼ਾਨਾ ਖਾਲੀ ਹੈ। ਖਜ਼ਾਨਾ ਭਰਨਾ ਕਿਹਦੇ ਕਿਹਨੇ ਹੈ? ਸੂਬੇ ਦੇ ਅਰਥਚਾਰੇ ਦੀ ਜਿਹੜੀ ਸੰਭਾਲ ਹੈ ਜਾਂ ਅਰਥਚਾਰਾ ਠੀਕ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਹੁੰਦੀ ਹੈ। ਸਰਕਾਰ 2 ਸਾਲ ਜਾਂ 1.5 ਸਾਲ ਜਾਂ 1 ਸਾਲ ਇਹੀ ਰੋਣਾ ਨਹੀਂ ਰੋ ਸਕਦੀ ਕਿ ਸਾਡਾ ਖਜ਼ਾਨਾ ਖਾਲੀ, ਇਸ ਕਰਕੇ ਅਸੀਂ ਤੁਹਾਡਾ ਕੁਛ ਨਹੀਂ ਕਰ ਸਕਦੇ ਲੋਕਾਂ ਦਾ। ਇਹ ਬਿਲਕੁਲ ਇਹ ਨਜਾਇਜ਼ ਕਿਸਮ ਦੇ ਜਿਹੜੀ ਹੈਗੇ ਬਿਆਨਬਾਜ਼ੀ ਹੈ। ਸਰਕਾਰ ਨੂੰ ਸਗੋਂ ਹੁਣ ਇਹ ਲੋਕਾਂ ਨੂੰ ਘੇਰਨਾ ਚਾਹੀਦਾ, ਪੁੱਛਣਾ ਚਾਹੀਦਾ ਕਿ ਤੁਸੀਂ ਕਿਵੇਂ ਕਹਿ ਸਕਦੇ ਕਿ ਤੁਹਾਡਾ ਖਜ਼ਾਨਾ ਖਾਲੀ ਹੈ? ਖਜ਼ਾਨਾ ਭਰਨਾ ਕਿਹਨੇ ਹੈ? ਖਜ਼ਾਨੇ ਨੂੰ ਠੀਕ ਕਿਹਨੇ ਕਰਨਾ ਹੈ? ਇਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕੀ ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਲੋਕਾਂ ਦੀ ਜ਼ਿੰਮੇਵਾਰੀ ਜਾਂ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਤੁਹਾਡੇ ਸੂਬੇ ਦਾ ਆ ਕੇ ਖਜ਼ਾਨਾ ਠੀਕ ਕਰੇ? ਖਜ਼ਾਨਾ ਠੀਕ ਕਰਨ ਦੀ ਜ਼ਿੰਮੇਵਾਰੀ ਸਥਾਨਕ ਇੱਥੋਂ ਦੀ ਸਰਕਾਰ ਦੀ ਹੈ, ਔਰ ਸਰਕਾਰ ਨੇ ਕਿਵੇਂ ਖਜ਼ਾਨਾ ਠੀਕ ਕਰਨਾ ਹੈ, ਕਿਵੇਂ ਅਰਥਚਾਰਾ ਠੀਕ ਕਰਨਾ ਹੈ, ਇਹ ਸਰਕਾਰ ਨੇ ਸੋਚਣਾ ਆ। ਉਹਦੇ ਲਈ ਕੀ ਕਰਨਾ ਹੈ ਉਹ ਸਰਕਾਰ ਨੇ ਸੋਚਣਾ ਆ, ਔਰ ਇਹ ਬਿਲਕੁਲ ਬਿਲਕੁਲ ਇਹ ਮਤਲਬ ਕਿ ਬਹਾਨਾ ਆ, ਔਰ ਇਸ ਬਹਾਨੇ ਦੇ ਨਾਲ ਇਹ ਹੋਰ ਕਿਸੇ ਹੋਰ ਟਾਲ ਨਹੀਂ ਸਕਦੇ ਲੋਕਾਂ ਨੂੰ। ਔਰ ਬਿਲਕੁਲ ਮਤਲਬ ਹੈ ਕਿ ਮੈਂ ਇਹ ਗੱਲ ਕਹਿੰਦਾ ਹਾਂ ਕਿ ਇਹਦਾ ਇੱਕ ਕਾਰਨ ਇਹ ਵੀ ਹੈਗਾ ਕਿ ਇਸ ਵੇਲੇ ਆਪੋਜੀਸ਼ਨ ਹੈ ਨਹੀਂ ਪੰਜਾਬ 'ਚ, ਕੋਈ ਬੋਲ ਨਹੀਂ ਰਿਹਾ, ਲੋਕ ਵੀ ਚੁੱਪ ਚਾਪ ਸੁਣੀ ਜਾਂਦੇ ਆ। ਇਹ ਸਿਰਫ ਡਿਬੇਟ ਦਾ ਇੱਕ ਕਾਰਨ ਬਣ ਜਾਂਦਾ, TV 'ਤੇ ਆ ਕੇ ਬੈਠ ਕੇ ਡਿਬੇਟ ਕਰਦੇ ਆ, ਲੇਕਿਨ ਲੋਕਾਂ ਦੇ ਵਿੱਚ ਇਹ ਗੱਲ ਨਹੀਂ ਜਾ ਰਹੀ। ਪਰ ਸ਼ਰਤੀਆ ਤੌਰ 'ਤੇ ਜਦੋਂ ਲੋਕ ਸਭਾ ਦੀ ਇਲੈਕਸ਼ਨ ਆਏਗੀ ਤਾਂ ਇਹਨਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪਏਗਾ ਸਰਕਾਰ ਨੂੰ। ਠੀਕ ਹੈ, ਮੈਂ ਇੱਕ ਲਾਈਨ 'ਚ ਜਵਾਬ ਦੇਣਾ। ਬੋਲੋ ਬੋਲੋ ਵਿਰਸਾ, ਫਟਾਫਟ। ਪੰਜਾਬ ਦੇ ਵਿੱਚ 14,000 ਰੁਪਇਆ ਇੰਡਰੈਕਟ ਟੈਕਸ ਹੈ, ਉਹ ਜਿਹੜਾ ਹਰ ਜਿਹੜਾ ਝੌਂਪੜੀ 'ਚ ਵੀ ਬੈਠਾ ਨਾ ਐਵਰੇਜ ਉਹ 'ਤੇ ਪੈ ਰਹੀ ਹੈ। ਜੇ ਉਹ ਇੱਕ ਕਾਗਜ਼ ਖਰੀਦਦਾ, ਜੋ ਇੱਕ ਕੁਲਫੀ ਖਰੀਦਦਾ, ਜੇ ਉਹ ਇੱਕ ਰੋਟੀ ਖਰੀਦਦਾ, ਜੇ ਉਹ ਇੱਕ ਚਾਹ ਦੇ ਕੱਪ ਖਰੀਦਦਾ, ਉਹ ਟੈਕਸ ਦੇ ਰਿਹਾ। ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਜੇ 70 ਰੁਪਏ ਦਾ ਕੱਪ, ਮੇਰਾ ਸਵਾਲ ਵੀ ਨਾਲ ਲੈ ਲਓ ਗਰਗ ਸਾਹਿਬ। ਹਾਂਜੀ, ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਆ 70 ਰੁਪਏ ਦਾ ਕੱਪ ਜੇ ਤੁਸੀਂ ਰੋਜ਼ਾਨਾ ਟੈਕਸ ਦਾ ਭਰਦੇ ਹੋ, ਗਰੀਬ ਦਾ ਕਿਸੇ ਦਾ ਅਗਰ ਢਿੱਡ ਭਰ ਜੂਗਾ, ਕੀ ਤਕਲੀਫ ਹੈ? ਮੈਂ ਆਉਣਾ ਉੱਥੇ, ਮੈਂ ਆਉਣਾ
14000 रुपए वो गरीब दे रहा है, गरीब का ढिड नहीं भर रहा, पैसा किसी होर पासे जा रहा उतो लेके। जो डायरेक्ट टैक्स मैं दसदा हुनी जो डायरेक्ट टैक्स ने 20 रुपए पर हेड है पंजाब च, जेहड़ा बंदा कहंदा मैं इनकम टैक्स दिना जी मैं फलानी चीज, वो तो 20 रुपए पर हेड है सारे। 14000 रुपया जो साधारण बंदा कपड़ा खरीदता, साबण खरीदता, सोडा खरीदता, मसाला खरीदता, चाह का कप खरीदता, कागज खरीदता बच्चे वास्ते, वो जो भी चीज खरीदता बस ट्रैवल करता है, वो अपने इंजन च तेल पाता है, वो सारिया ने 14000 रुपया हर व्यक्ति तो कट्ठा हो, कितने जा रहे हैं खजाना वो फलानी और लग्जरी गड्डिया खरीद दो, ऐ कर दो। सरकार आपके फैन हो, एक छोटी जी गल कहांगा, पंजाब के मैडिकल कॉलेज ने 300 करोड़ का बजट है, उत्थे 68 करोड़ का घपला है, ये चुप ने क्योंकि वाधू पोस्टा क्रिएट करते हैं। बंदा अज रिटायर होंगे, एक मिनट लास्ट टाइम, बंदा अज रिटायर होंगे 2.5 लाख तनखा से, कल नाल का पेंशन दे देंगे 1.25 लाख, नाले 2.5 लख से दोबारा ला देंगे जे वो पोस्ट नहीं थले वाली चला देंगे। नील गर्ग साहब, ये सवाल डॉक्टर गर्ग पूछ रहे हैं, तुम्हें पूछने चाहिए। नहीं जो एक्चुअली डॉक्टर गर्ग ने ना मेरी टर्न ले ली, मेरा भी यही सी, मैं जिदा संधु साहब ने आख्या कि जो खजाना कदम सरकार को सवाल किया है 14000 टैक्स भरता पे, बिल्कुल कर दे, बिल्कुल कर दे। ते संधु साहब ने एक गल आखी कि तुम पूछा कि हाँ खजाना खाली, उन्होंने कहा हाँ खजाना खाली है, खजाना खाली किनी वजह ना लिया, तुहाडी वजह नाल, मेरी वजह नाल, आम लोगों की वजह नाल, अज ते सवेरे ब्रश करदे हो ते भी टैक्स दिंदे आ, चाह पीने हो ते टैक्स दिंदे हैगे आ, एक बच्चा जमदा हैगा ना जिहड़ा 20 रुपईआं दा कागज़ हैगा, ठीक है ना, 50 पैसे दा कागज़ हैगा, वह भी 20 रुपईआं दा सर्टिफिकेट लैंदे आ। जे खजाना खाली है तो रिस्पोंसिबल हैगा नीति घाड़े ते उन्हां नीतियां नूं लागू करन वाले, पर इन की नीयत के फर्क हैगा, वो सफर जिहड़े आम जनता हैगी है, जनता की भलाई का कोई भी काम है उदो इको घड़िया घड़ा जवाब होंगे कि खजाना खाली हैगा, इस करके असं कर नहीं सकते। जे खजाना खाली हैगा, लोगों को तनखा तुम नहीं दे सकते, बेरोजगारी पता नहीं दे सकते, तो कि लग्जरी गड्डिया खरीदनिया जरूरी है। एक होर छोटा ब्रेक लवेंगे, ब्रेक तो वापस आवेंगे। सियासत पता नहीं की कहती पी है, सियासत पता नहीं की करती पी है, बड़े सवाल है मन के आते हैं कि इन्हों पुछा जाए, पर जो कहते हैं खजाना खाली है तो फिर सवाल मुक जाते हैं, पर सवाल मुक्कणगे नहीं, पुछते रहेंगे जो तक रुजगार नहीं मिलेगा, पंजाब की जवानी सड़कों के धक्के खावेगी, उन्होंने सवाल करांगे जरूर, क्योंकि ये सरकारां वो तक नहीं सुन गया जो तक इन्हों तो जवाब नहीं मंगे जाएंगे। तो वापस आ रहे हैं घर घर रुजगार देने दावे वाले, पंजाब सरकार के रुजगार मिले का सच की है डॉक्टर तारा संधु जी? खजाना खाली वाला कौन तक आप गल कहते रहोगे? के पी जी, मैं एक मोटा जहाँ सामने तस्वीर रखता है कि एक तो बहुत वड्डा पिछले लंबे समय च आमदन आउंदी हुंदी सीगी इंडस्ट्री तो, वह इत्थों इंडस्ट्री बंद होण नाल वह रुजगार बहुत वड्डी सट खजाने ते वज्जी। GST लागू हो गया, साडा एग्रीकल्चर स्टेट है, इह GST ते दी सरकार ने पंजाब नूं बर्बाद करता था। एडमिट कर दिओ, किवें बर्बाद कर, इंडस्ट्री पैकेज नहीं मिलिया पंजाब नूं, पिछले समय तो पंजाब च इंडस्ट्री बिलकुल तबाह हो गई, बर्बाद हो गया। नहीं, जिहड़ी GST लागू की है ओहदे च एग्रीकल्चर ओहदे च आउंदा नहीं गया, और वह भी पंजाब नूं सट वजी है, जिहड़ी पिछले 10 सालां च अकाली भाजपा सरकार च इन्ना हैवी लैवल ते चक लिया करजा, वो उहदे नाल भी पंजाब सरकार दी इकोनमी ते भाषण सुना सी विधानसभा च, तार सुंदू तुसीं उत्थे सीगे जी, खजाना मंत्री साहब दा भाषण सुना जी, उन्होंने GST बारे की कहा सीगा, 4 साल दे विच कित्थे आ जावांगे असीं, तुसीं कह रहे हो GST ने पंजाब नूं बर्बाद करता। GST ਦਾ ਇਫੈਕਟ ਪਿਆ, ਮੈਂ ਕਿਹਾ, ਮੈਂ ਇਹ ਕਿਹਾ ਵੀ GST ਦਾ ਐਗਰੀਕਲਚਰ ਸਟੇਟ ਹੋਣ ਕਰਕੇ ਇਫੈਕਟ ਪਿਆ ਹੈ, ਹਾਂ ਨੁਕਸਾਨ ਹੋ ਰਿਹਾ, ਤੁਹਾਡੇ ਖਜ਼ਾਨਾ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਪ੍ਰੋਫਿਟ ਵਿੱਚ ਆਵਾਂਗੇ, ਅੱਡ-ਅੱਡ ਸੈਕਟਰ ਠੀਕ ਕੀਤੇ ਜਾਂਦੇ, ਟਰਾਂਸਪੋਰਟ ਸੈਕਟਰ ਠੀਕ ਕੀਤਾ, ਐਜੂਕੇਸ਼ਨ ਨੂੰ ਅੱਗੇ ਨਾਲ ਕਾਫੀ ਠੀਕ ਕੀਤਾ, ਅੱਡ-ਅੱਡ ਸੈਕਟਰਾਂ ਨੂੰ ਕੀਤਾ ਜਾ ਰਿਹਾ, ਕਿਸਾਨਾਂ ਨੂੰ ਪਹਿਲੀ ਸਰਕਾਰ ਹੈ ਜਿਹਨੇ ਕਿਸਾਨਾਂ ਦਾ ਜਿਹੜਾ ਉਹ ਕਰਜ਼ੇ 34% ਕਿਸਾਨ ਦਾ ਜਿਹੜਾ ਉਹ ਮਾਫ ਕੀਤਾ, ਇੰਡਸਟਰੀ ਨੂੰ 5 ਰੁਪਏ ਦੀ ਦਿੱਤੀ। ਠੀਕ ਹੈ, ਮੈਂ ਵਾਪਸ ਆ ਰਿਹਾ, ਬੇਰੁਜ਼ਗਾਰੀ ਦੇ ਅੰਕੜੇ ਹੈਗੇ ਸਰਕਾਰਾਂ ਕੋਲ? ਸਰਕਾਰਾਂ ਤਾਂ ਬੇਰੁਜ਼ਗਾਰੀ ਦੇ ਅੰਕੜੇ ਦੇਖਣਾ ਹੀ ਨਹੀਂ ਚਾਹੁੰਦੀਆਂ, ਪਹਿਲਾਂ ਤਾਂ ਪਿਛਲੀਆਂ ਸਰਕਾਰਾਂ ਨੇ ਤਾਂ ਖੈਰ ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਇਹ ਕੰਡੈਮ ਕਰਨਾ ਬੜਾ ਸੌਖਾ ਹੈ, ਤੁਸੀਂ 3 ਸੈਸ਼ਨ ਹੋ ਚੁੱਕੇ, ਵਿਧਾਨ ਸਭਾ ਦੇ ਚੌਥਾ ਹੋਣਾ, ਤੁਸੀਂ 3 ਸੈਸ਼ਨਾਂ ਦੇ ਵਿੱਚ ਇਹਨਾਂ ਦੇ ਤਾਂ 78 ਨੇ, ਇੱਕ ਵਾਰੀ 77 ਸੀ, ਫਿਰ 78 ਹੋ ਗਿਆ ਅਲਟੀਮੇਟਲੀ, ਅਤੇ ਦੂਜੇ ਜਿਹੜੇ 39 ਨੇ ਉਹ ਕਢਾ ਲਓ ਵਿਧਾਨ ਸਭਾ ਦੇ ਪ੍ਰਸੀਡਿੰਗ ਵੀ, ਉਹਨਾਂ ਨੇ ਕਿੰਨੇ ਕੁ ਲੋਕਾਂ ਦੇ ਮੁੱਦੇ ਚੁੱਕੇ ਨੇ, ਉਹਦਾ ਮੌਕਾ ਹੀ ਸੀ ਨਾ,
ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਜਿਹੜਾ ਲੋਕਾਂ ਦਾ ਇੱਕ ਵੀ ਬੇਰੁਜ਼ਗਾਰੀ 'ਤੇ ਚੁੱਕਿਆ ਹੋਵੇ, ਆਪਾਂ ਜੇ ਰੁਜ਼ਗਾਰ ਦੀ ਗੱਲ ਕਰਦੇ ਹਾਂ, ਨਸ਼ਿਆਂ ਦਾ ਉਸ ਤਰੀਕੇ ਨਾਲ ਚੁੱਕਿਆ ਹੋਵੇ, ਵੀ ਉਹ ਫਲਾਣਾ ਖਾ ਗਿਆ, ਫਲਾਣਾ ਉਹ ਮਜੀਠੇ ਦੇ ਕੇਸ, ਇਹ ਕਦੇ ਮਜੀਠ 'ਤੇ ਕੇਸ ਕਰਨਾ ਕੋਈ ਮਾਮਲਾ ਨਹੀਂ ਹੈ, ਉਹ ਹੈਗਾ ਇੱਕ ਪਰ ਕੱਢਾ ਨਹੀਂ। ਸੋ ਉਹ ਮੁੱਦੇ ਕੋਈ ਵੀ ਨਹੀਂ ਚੁੱਕਦੇ ਕਿਉਂਕਿ ਇਹਨਾਂ ਨੂੰ ਉਹ ਮੁੱਦੇ ਚੁੱਭਦੇ ਨਹੀਂ ਪੋਲੀਟੀਕਲ ਪਾਰਟੀਆਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਲੋਕਾਂ ਦੇ ਜਿਹੜੇ ਮੁੱਦੇ ਨੇ ਧਰਾਤਲ ਦੇ ਉੱਤੇ ਜਿਹੜੇ ਮੁੱਦੇ ਨੇ, ਕਿਉਂਕਿ ਜਿਹੜੀ 73% ਆਬਾਦੀ ਪੰਜਾਬ ਦੀ ਪਿੰਡਾਂ ਦੀ 5000 ਰੁਪਏ ਮਹੀਨੇ 'ਚ ਗੁਜ਼ਾਰਾ ਕਰਦੀ ਹੈ, ਉਹ ਸਿਰਫ ਇਹਨਾਂ ਵਾਸਤੇ ਵੋਟਾਂ ਵੇਲੇ ਮਹੱਤਵਪੂਰਨ ਆ, ਉਦੋਂ ਵਗੈਰਾ ਮਹੱਤਵਪੂਰਨ ਹੀ ਨਹੀਂ, ਉਹ ਜੋ ਮਰਜ਼ੀ ਹੋਵੇ ਉਹਦੇ ਨਾਲ। ਇਸ ਕਰਕੇ ਇੱਕ ਬੜਾ ਵੱਡਾ ਸਵਾਲ ਹੈ ਸਿੱਖਿਆ ਦਾ, ਕੀ ਹੋਇਆ, ਪ੍ਰੈਸੀਡੈਂਟ ਕਢਾਓ ਵਿਧਾਨ ਸਭਾ ਦੀਆਂ। ਮੈਂ ਇੱਥੇ ਡਰੇ ਨਾਲ ਕਹਿਣਾ ਵੀ ਜੇ ਇਹ ਮੁੱਦੇ ਇਸ ਤਰ੍ਹਾਂ 'ਚ, ਠੀਕ ਹੈ ਤੁਸੀਂ ਦੋਸ਼ ਰੋਪਣ ਕਰਨਾ ਬੜਾ ਸੌਖਾ ਹੈ, ਕਰੀ ਜਾਵੋਗੇ ਇੱਕ ਦੂਜੇ ਦੇ। ਮੈਂ ਦੂਜੀ ਗੱਲ 'ਤੇ ਵੀ ਆ ਰਿਹਾ, ਕੇਂਦਰ ਸਰਕਾਰਾਂ ਕਿਉਂਕਿ ਨੀਤੀਆਂ, ਅੱਜ ਹੀ ਮੈਂ ਦੇਖ ਰਿਹਾ ਸੀ ਕੇਂਦਰ ਨੇ ਕੀ ਕਰਿਆ, ਕੇਂਦਰ ਨੇ ਜਿਹੜੇ ਸਾਡਾ ਸੰਵਿਧਾਨ ਫੈਡਰਲ ਸੀ ਉਹਨੂੰ ਮੁੜ ਮੁੜ ਕੇ ਆਪਦੇ ਜਿੰਮੇ ਲਈ ਆਪਦੇ ਕੋਲ ਲਈ ਗਿਆ, ਕੁਛ ਨੂੰ ਤਾਂ ਉਹਨੇ ਸਾਂਝੀ ਸੂਚੀ 'ਚ ਪਾ ਲਿਆ, ਜਿਹੜੀ ਸਟੇਟ ਸੂਚੀ 'ਚ ਉਹ ਕੱਢ ਕੇ, ਬਹੁਤੀਆਂ ਸਿੱਖਿਆ ਨੂੰ, ਸਿਹਤ ਨੂੰ, ਫਿਰ ਉਹਨੇ ਕੁਛ ਦੇ ਉੱਤੇ ਕਾਨੂੰਨ ਇਹੋ ਜਿਹੇ ਬਣਾਤੇ ਜਿਵੇਂ ਆਪਾਂ ਕਹਿੰਦੇ ਖੇਤੀ ਦੇ ਉੱਤੇ ਖੇਤੀ ਬੀਮਾ ਯੋਜਨਾ। ਹੁਣ ਖੇਤੀ ਬੀਮਾ ਯੋਜਨਾ ਦੇ ਉੱਤੇ ਜਿਹੜੀ ਉਸਦੀ ਇਹ ਅਸੈਸ ਕਰਨਾ ਕਿ ਸੋਕਾ ਪਿਆ, ਕਿੰਨਾ ਸੋਕਾ ਪਿਆ, ਉਹ ਹੁਣ ਉੱਥੋਂ ਦਿੱਲੀਓਂ ਹੋਏਗਾ, ਸਟੇਟ ਨਹੀਂ ਕਰੇਗੀ। ਸੋ ਉਹਦਾ ਰੇਟ ਦੇਣਾ, ਹੋਰ ਬਹੁਤ ਕੁਛ ਹੈ ਜਿਹੜਾ। ਸੋ ਇਸ ਕਰਕੇ ਬਹੁਤ ਸਾਰਾ ਕੰਮ ਜਿਹੜਾ, ਚਾਹੇ ਸੈਂਟਰ ਜਿਹੜੀ ਮਰਜ਼ੀ ਸਰਕਾਰ ਆਈ, ਉਹਨੇ ਸਟੇਟਾਂ ਦੇ ਉੱਤੋਂ ਖੋ ਖੋ ਕੇ ਆਪਦੇ ਕੋਲ ਸਾਰਾ ਕੁਛ ਲਈ ਗਿਆ। ਇਹ ਤਾਂ ਇੱਕ ਫੈਕਟ ਹੈ, ਉਹ ਚਾਹੇ UPA ਦੀ ਸਰਕਾਰ, ਕਿਸੇ ਦੀ ਸਪੀਡ ਤੇਜ਼ ਹੋ ਸਕਦੀ, ਕਿਸੇ ਦੂਜੀ, ਜਿਹੜੀ ਹੁਣ ਸਰਕਾਰ ਆਈ ਹੈ ਇਸ ਫੈਕਟ 'ਤੇ ਫਿਰ ਸੂਬਾ ਸਰਕਾਰ ਨੂੰ ਬਰੀ ਕਰ ਦਿੱਤਾ ਜਾਵੇ? ਨਹੀਂ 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 ਬਰੀ ਨਹੀਂ ਕਰਿਆ ਸਰ। ਮੈਂ ਹੋਰ ਕਹਿਣਾ, ਇਹਨਾਂ ਨੂੰ ਪਤਾ ਹਾਲਤਾਂ ਇਹ ਨੇ, ਮੈਂ ਕਿਹਾ ਵੀ ਇਹ ਤਾਂ ਮਰੀਜ਼ ਜੀ ਬੜਾ ਤੰਗ ਹੈ, ਇਸ ਕਰਕੇ ਮੇਰੇ ਹਸਪਤਾਲ 'ਚ ਤਾਂ ਮੈਨੂੰ ਮਰੀਜ਼ ਮਰਦੇ ਹੀ ਮਰਦੇ ਨੇ, ਫਿਰ ਮੈਨੂੰ ਡਾਕਟਰੀ ਨਹੀਂ ਕਰਨੀ ਚਾਹੀਦੀ? ਜੇ ਮੈਂ ਉੱਥੇ ਬੈਠਾ ਮੈਂ ਕਹਾਂ ਕੋਈ ਗੱਲ ਨਹੀਂ, ਮਰੀਜ਼ ਜਿਹੜੀ ਮਰਜ਼ੀ ਹਾਲਤ 'ਚ ਆਏ ਨੇ ਮੈਂ ਪੂਰਾ ਜ਼ੋਰ ਲਾਵਾਂਗਾ, ਮੈਂ ਗਰੰਟੀ ਦੇਵਾਂ ਵੀ 50% ਮਰੀਜ਼ ਜ਼ਰੂਰ ਠੀਕ ਹੋਣਗੇ। ਇਹ ਕਿਵੇਂ ਹੋ ਸਕਦਾ ਵੀ ਤੁਹਾਡੀ ਸਾਇੰਸ ਕੀ ਕਹਿੰਦੀ ਹੈ, ਤੁਹਾਡੀ ਐਡਮਿਨਿਸਟ੍ਰੇਸ਼ਨ ਕੀ ਕਹਿੰਦੀ ਹੈ, ਜੇ ਤੁਸੀਂ ਲੋਕਾਂ ਦਾ ਕੰਮ ਹੀ ਨਹੀਂ ਕਰ ਸਕਦੇ? ਤੁਸੀਂ ਮੈਨੂੰ ਮੈਨੂੰ ਕਾਂਗਰਸ ਨੂੰ ਮੇਰਾ ਵੱਡਾ ਸਵਾਲ ਹੈ ਵੀ ਮਨਰੇਗਾ ਦੇ ਕਾਰਡ ਬਣਾਉਣ ਤੋਂ ਤੁਹਾਨੂੰ ਤੇ 100 ਦਿਨ ਦੀ ਰੁਜ਼ਗਾਰੀ 'ਚ ਇੱਕ ਪੈਸਾ ਨਹੀਂ ਇਹਨਾਂ ਦਾ ਲੱਗਣਾ, ਕੇਂਦਰ ਤੋਂ ਪੈਸਾ ਆਉਣਾ, ਇਹਨਾਂ ਨੂੰ ਕਿਹਨੇ ਰੋਕਿਆ ਸੀ? ਇਹ ਦੱਸਣ, ਇਹ 20 ਵਾਰ ਉਰੇ ਹੁਣ ਅੱਜ ਸੰਧੂ ਸਾਹਿਬ ਨੇ ਕਿਹਾ, ਇਹਨਾਂ ਦੇ ਨਵੇਂ ਦੇ ਉਰੇ ਆਉਂਦੇ ਰਹੇ ਨੇ, ਗੱਲਾਂ ਹੁੰਦੀਆਂ ਰਹੀਆਂ ਨੇ। ਦੂਜੀ ਗੱਲ, ਗ੍ਰਾਮ ਸਭਾ ਕਰਨ ਨੂੰ, ਗ੍ਰਾਮ ਸਭਾ ਤੋਂ ਇਹਨਾਂ ਨੇ ਕਿਹਨੇ ਰੋਕਿਆ? ਹਸਤਾ ਕਿਹੜਾ ਪਿੰਡ ਹੈ ਉੱਥੇ ਪਿੰਡ ਨੂੰ, ਇਹ ਵੀ ਇਹ ਅਕਾਲੀਆਂ ਨਾਲੋਂ ਘੱਟ ਨਹੀਂ ਹੈਗੇ, ਦੋ ਹਿੱਸਿਆਂ 'ਚ ਵੰਡਣਾ ਚਾਹੁੰਦੇ ਸੀ ਕਿਉਂਕਿ ਇਹਨਾਂ ਦੇ ਖਾਸ ਬੰਦੇ ਨੇ, ਸਰਪੰਚ ਵੀ ਮੰਨ ਸੀ, ਲੋਕਾਂ ਨੇ ਮਹੀਨਾ ਧਰਨਾ ਲਾਇਆ, ਧਰਨਾ ਲਾ ਕੇ ਉੱਥੇ ਕਿਹਾ ਵੀ ਭਾਈ ਸਾਡਾ ਪਿੰਡ ਇੱਕ ਰਹਿਣ ਦਿਓ। ਇਹ ਵੀ ਲੋਕਾਂ ਨੂੰ ਡਿਵਾਈਡ ਕਰਦੇ ਨੇ, ਪੰਚਾਇਤ ਚੋਣਾਂ ਆਉਣਗੀਆਂ ਤੁਸੀਂ ਦੇਖ ਲਓ। ਮਦਨਦੀਪ, ਬਹੁਤ ਇੰਪੋਰਟੈਂਟ ਗੱਲ ਇਹਨਾਂ ਨੇ ਕਹੀ ਹੈ, ਸਿਆਸਤ ਹੈ ਵੰਡ ਪਾ ਰਹੀ ਹੈ, ਮੁੱਦੇ ਨਹੀਂ, ਮੁੱਦਿਆਂ 'ਤੇ ਕੋਈ ਗੱਲ ਨਹੀਂ ਕਰ ਰਹੀ। KP ਜੀ, ਗੱਲ ਇਹ ਆ ਵੀ ਇਹ ਬਹੁਤ ਮਾੜੀ ਗੱਲ ਹੈਗੀ ਹੈ ਵੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਜਿਹੜਾ ਹੈਗਾ ਉਹ ਬਿਲਕੁਲ ਖਤਮ ਹੋ ਗਿਆ ਤਕਰੀਬਨ। ਦੂਜੀ ਗੱਲ ਇਹ ਆ ਵੀ ਕਾਂਗਰਸ ਬੜੀ ਬੁਰੀ ਤਰ੍ਹਾਂ ਨਾਲ ਗੁੰਮਰਾਹ ਕਰ ਰਹੀ ਹੈ, ਚਾਹੇ ਰੁਜ਼ਗਾਰ ਦਾ ਮਾਮਲਾ ਆ। ਇੱਕ ਜ਼ਮਾਨਾ ਸੀ ਜਦੋਂ ਰੁਜ਼ਗਾਰ ਦੇ ਸਰਕਾਰ ਅੰਕੜੇ ਪੇਸ਼ ਕਰਿਆ ਕਰਦੀ ਸੀ, ਅੱਜ ਇਹ ਸਾਰਾ ਕੁਛ ਛੁਪਾ ਕੇ ਰੱਖਿਆ ਜਾ ਰਿਹਾ ਹੈ। ਡਾਕਟਰ ਸਾਹਿਬ ਕਹਿੰਦੇ ਵੀ 22 ਲੱਖ ਬੇਰੁਜ਼ਗਾਰ ਹੈ ਪੰਜਾਬ 'ਚ, ਪਰ ਅੰਕੜੇ ਇਸ ਤੋਂ ਵੀ ਵੱਧ ਹੈਗੇ ਆ। ਡਾਕਟਰ ਸਾਹਿਬ ਫਿਰ ਵੀ ਬਹੁਤ ਸੋਚ ਸਮਝ ਕੇ ਬੋਲਦੇ ਆ ਕਿਉਂਕਿ ਇਹ ਸੋਚਦੇ ਆ ਵੀ ਇਹਨਾਂ ਨੂੰ ਕੋਈ ਇਹ ਨਾ ਕਹੇ ਕਿ ਡਾਕਟਰ ਸਾਹਿਬ ਨੇ ਕੋਈ ਝੂਠੀ ਗੱਲ ਕਰਤੀ ਹੈ, ਪਰ ਅੰਕੜੇ ਇਸ ਤੋਂ ਵੀ ਵੱਧ ਹੈਗੇ ਆ। ਔਰ ਜਿਹੜੇ ਇਹ ਲਾ ਰਹੇ ਆ ਨਾ, ਜਿਹੜੇ ਰੁਜ਼ਗਾਰ ਮੇਲੇ ਲਾ ਰਹੇ ਆ, ਇਹ ਮੈਨੂੰ ਇਉਂ ਲੱਗਦਾ ਹੁੰਦਾ ਹੈ ਜਿਵੇਂ ਕਿਸੇ ਜ਼ਮਾਨੇ ਜਿਹੜੇ ਯੂਰਪਨ ਕੰਟਰੀਜ਼ ਹੈਗੀਆਂ ਉਹ ਜਾ ਕੇ ਅਫਰੀਕਾ ਦੇ ਵਿੱਚੋਂ ਲੇਬਰ ਲੈ ਕੇ ਆਉਂਦੇ ਹੁੰਦੇ ਸੀ, ਉਵੇਂ ਅੱਜ ਪੰਜਾਬ ਦੇ ਵਿੱਚੋਂ ਪੜ੍ਹੇ ਲਿਖੇ ਨੌਜਵਾਨ ਜਿਹੜੇ ਹੈਗੇ ਆ ਉਹਨਾਂ ਨੂੰ ਹੋਰ ਸੂਬਿਆਂ ਦੇ ਵਿੱਚ ਜਿਹੜੇ ਕਾਰਪੋਰੇਟ ਸੈਕਟਰ ਹੈਗੇ ਆ ਉਹ ਲੈ ਕੇ ਜਾ ਰਹੇ ਆ, ਸਸਤੀ ਰੁਜ਼ਗਾਰ ਦੇ ਨਾਮ ਤੇ ਸ਼ੋਸ਼ਣ ਹੋ ਰਿਹਾ। ਬਿਲਕੁਲ, ਮਤਲਬ ਕਿ ਸਸਤੀ ਲੇਬਰ ਮਿਲਦੀ ਪੰਜਾਬ 'ਚ ਪੜ੍ਹੀ ਲਿਖੀ, ਹਾਲਾਤ ਇੰਨੇ ਖਰਾਬ ਆ ਜਿਨ੍ਹਾਂ ਨੂੰ ਇਹ ਗੰਭੀਰਤਾ ਨਾਲ ਨਹੀਂ ਲੈ ਰਹੇ। ਔਰ ਸੰਧੂ ਸਾਹਿਬ ਨੂੰ ਇੱਕ ਗੱਲ ਹੋਰ ਪੁੱਛਣੀ ਚਾਹੀਦੀ ਹੈ ਵੀ ਜਦੋਂ ਇਹਨਾਂ ਨੇ ਚੋਣ ਲੜੀ ਸੀ, ਜਦੋਂ ਇੱਕ ਬਹੁਤ ਲੰਬੀ ਲਿਸਟ ਬਣਾਈ ਸੀ ਵੀ ਅਸੀਂ ਆਹ ਵੀ ਦਿਆਂਗੇ, ਅਸੀਂ ਆਹ ਵੀ ਦਿਆਂਗੇ, ਅਸੀਂ ਆਹ ਵੀ ਦਿਆਂਗੇ, ਉਦੋਂ ਇਹਨਾਂ ਨੂੰ ਕੋਈ ਇਹ ਭੁਲੇਖਾ ਨਹੀਂ ਸੀ ਪੰਜਾਬ ਦੇ ਖਜ਼ਾਨੇ ਬਾਰੇ ਕੀ ਹਾਲਤ ਹੈਗੀ ਹੈ। ਔਰ ਇਹਨਾਂ ਨੇ ਫਿਰ ਲੋਕਾਂ ਨੂੰ ਧੋਖੇ 'ਚ ਰੱਖਿਆ। ਹੁਣ ਮਤਲਬ ਹੈ ਕਿ ਜਦੋਂ ਇਹਨਾਂ ਨੂੰ ਉਹ ਇੰਪਲੀਮੈਂਟ ਕਰਨ ਦਾ ਸਮਾਂ ਆਇਆ, ਜਦੋਂ ਅਮਲੀ ਉਹਨੂੰ ਜਾਮਾ ਪਹਿਨਾਉਣਾ ਆ, ਤਾਂ ਉਦੋਂ ਇਹ ਕਹਿ ਰਿਹਾ ਕਿ ਅਕਾਲੀਆਂ ਨੇ ਜਿਹੜਾ ਖਜ਼ਾਨਾ ਖਾਲੀ ਕਰਤਾ ਜੀ, ਸਾਡੇ ਕੋਲ ਕੁਛ ਹੈ ਨਹੀਂ, ਅਸੀਂ ਬਾਹਰੋਂ ਇੰਡਸਟਰੀਆਂ ਬੁਲਾ ਬੁਲਾ ਕੇ ਰੁਜ਼ਗਾਰ ਦੇ ਰਹੇ ਹਾਂ, ਅਸੀਂ ਮੇਲੇ ਲਾ ਲਾ ਕੇ ਰੁਜ਼ਗਾਰ ਦੇ ਰਹੇ ਹਾਂ, ਅਤੇ ਰੁਜ਼ਗਾਰ ਦੇ ਵਿੱਚ 7000 ਤੋਂ 10000 ਰੁਪਏ ਤੋਂ ਬਾਅਦ ਤਨਖਾਹ ਨਹੀਂ ਕਿਸੇ ਨੂੰ ਮਿਲਦੀ। ਠੀਕ ਹੈ, ਨੀਲਗਰ ਸਾਹਿਬ, ਕੰਪਿਊਟਰ ਇੰਜੀਨੀਅਰ ਤੁਸੀਂ 10000 ਰੁਪਏ 'ਚ ਪੰਜਾਬ 'ਚ ਲੈ ਕੇ ਜਾ ਸਕਦੇ ਹੋ, 7000 'ਚ ਲੈ ਕੇ ਜਾ ਸਕਦੇ ਹੋ। ਪੜ੍ਹਿਆ ਲਿਖਿਆ ਨਾਲ ਸ਼ੋਸ਼ਣ ਹੋ ਰਿਹਾ, ਤੁਸੀਂ ਕੀ ਕਰ ਰਹੇ? ਇਸ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਦੀ ਗੱਲ ਦਾ ਜਵਾਬ ਦੇ ਦਿਆਂ। ਡਾਕਟਰ ਸਾਹਿਬ ਨੇ ਇੱਕ ਮੁੱਦਾ ਉਠਾਇਆ ਕਿ ਵਿਧਾਨ ਸਭਾ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਨੇ ਇਹ ਕੋਈ ਮੁੱਦੇ
ਇਹ ਸਾਰਿਆਂ ਵਿਧਾਨਸਭਾ ਦੀ ਪ੍ਰੋਸੀਡਿੰਗ ਦੇ ਵਿੱਚੋਂ ਕਢਾਇਆ ਕੇ ਦੇਖਿਆ ਜਾ ਸਕਦਾ ਹੈਗਾ। ਆਮ ਆਦਮੀ ਪਾਰਟੀ ਨੇ ਹਮੇਸ਼ਾ ਚਾਹੇ ਕਿਸਾਨਾਂ ਦੀ ਗੱਲ ਹੋਵੇ ਚਾਹੇ ਨੌਜਵਾਨਾਂ ਦੀ ਗੱਲ ਹੋਵੇ ਚਾਹੇ ਨਸ਼ਿਆਂ ਦੀ ਗੱਲ ਸੀ ਅਤੇ ਜਾਂ ਸਕੂਲ ਜਦੋਂ ਬੰਦ ਕੀਤੇ ਇਹਨਾਂ ਨੇ ਜਾਂ ਸੇਵਾ ਕੇਂਦਰ ਬੰਦ ਕੀਤੇ, ਅਸੀਂ ਸਮੇਂ-ਸਮੇਂ 'ਤੇ ਜਿਹੜੇ ਲੋਕਾਂ ਦੇ ਮੁੱਦੇ ਆ ਉਹ ਵਿਧਾਨਸਭਾ ਦੇ ਵਿੱਚ ਚੁੱਕਦੇ ਰਹੇ ਹਾਂ ਅਤੇ ਚੁੱਕਦੇ ਰਹਾਂਗੇ। ਬਿਲਕੁਲ ਇਹ ਗੱਲ ਸਹੀ ਹੈਗੀ ਹੈ ਬੰਦੀਪੁਰ ਨਾਲ, ਮੈਂ ਸਹਿਮਤ ਹੈਗਾ ਕਿ ਇਹ ਲੋਕਾਂ ਦਾ ਕਿ ਬੇਰੁਜ਼ਗਾਰ ਨੇ, ਆਲਰੇਡੀ ਬੇਰੁਜ਼ਗਾਰ ਨੇ, ਨੌਕਰੀ ਹੈ ਨਹੀਂ ਹੈ, ਉਹਦਾ ਸ਼ੋਸ਼ਣ ਬਿਲਕੁਲ ਕੀਤਾ ਜਾ ਰਿਹਾ ਹੈਗਾ। ਔਰ ਉਸੇ ਇੱਕ ਬੰਨੇ ਸ਼ੋਸ਼ਣ ਕੀਤਾ ਜਾ ਰਿਹਾ, ਦੂਜੇ ਬੰਨੇ ਜਿਹੜੀ ਕਾਂਗਰਸ ਸਰਕਾਰ ਹੈ ਆਪਣੀ ਮਾਰਕੀਟਿੰਗ ਕਰ ਰਹੀ ਹੈ ਉਹ ਮੋਦੀ ਵਾਲੇ ਸਟਾਈਲ ਦੇ ਵਿੱਚ ਕਿ ਅਸੀਂ ਨੌਕਰੀਆਂ ਦੇਤੀਆਂ, ਹਾਲਾਂਕਿ ਜਿਹੜੀਆਂ 82,000 ਨੌਕਰੀਆਂ ਦੀ ਵੀ ਗੱਲ ਕਰ ਰਹੇ ਹੈਗੇ ਆ, ਇਹਨਾਂ ਨੌਕਰੀਆਂ ਦੇ ਵਿੱਚ ਕਾਂਗਰਸ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ। ਉਹ ਇਹ ਜੇ ਕਾਂਗਰਸ ਸਰਕਾਰ ਨਾ ਵੀ ਹੁੰਦੀ, ABC ਸਰਕਾਰ ਜਿਹੜੀ ਮਰਜ਼ੀ ਸਰਕਾਰ ਹੋਵੇ, ਇਹਨਾਂ ਕੰਪਨੀਆਂ ਨੇ ਤਾਂ ਉਹਨਾਂ ਲੋਕਾਂ ਨੂੰ ਹਾਇਰ ਕਰਕੇ ਲੈ ਹੀ ਜਾਣਾ ਹੁੰਦਾ। ਮੇਰਾ ਇੱਕ ਸਵਾਲ ਹੈਗਾ ਸੰਧੂ ਸਾਹਿਬ ਨੂੰ ਕਿ ਪਿਛਲੇ 35 ਸਾਲਾਂ ਦੇ ਵਿੱਚ ਪੰਜਾਬ ਦੇ ਜੁੰਮੇ 2,15,000 ਕਰੋੜ ਰੁਪਏ ਦਾ ਕਰਜ਼ਾ ਚੜ ਗਿਆ, ਠੀਕ ਹੈ, ਪਰ ਇਸ ਸਮੇਂ ਦੇ ਦਰਮਿਆਨ ਪੰਜਾਬ ਦਾ ਇੱਕ ਵੀ ਜਿਹੜਾ ਹੈਗਾ ਲੀਡਰ, ਭਾਵੇਂ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਉਹ ਬੈਂਕਰਪਟ ਨਹੀਂ ਹੋਇਆ? ਕੀ ਕਾਰਨ ਹੈ? ਪੰਜਾਬ ਤੇ ਕੰਗਾਲ ਹੋ ਗਿਆ ਪਰ ਪੰਜਾਬ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਵੈਲਥ ਵਧਦੀ ਗਈ? ਇਹਦੇ ਬਾਰੇ ਜ਼ਰੂਰ ਸੰਸਦ ਜਵਾਬ ਹੈਗਾ। ਛੋਟੀ ਜਿਹੀ ਇੰਟਰਵੈਂਸ਼ਨ ਕਰ ਗਏ, ਫਟਾਫਟ ਕਰੋ ਪਲੀਜ਼। ਮੈਂ ਹਾਂ, ਇੱਕ ਤਾਂ ਇਹ ਹੈ ਜਿਹੜਾ ਕਹਿੰਦੇ ਨੇ ਇਹਨਾਂ ਨੇ ਕਿਹਾ ਘਰ ਘਰ ਰੁਜ਼ਗਾਰ ਦੇਵਾਂਗੇ, ਅਕਾਲੀ ਦਲ ਨੇ ਕਿਹਾ ਅਸੀਂ 20 ਲੱਖ ਨੂੰ ਦੇਵਾਂਗੇ, ਆਮ ਆਦਮੀ ਪਾਰਟੀ ਨੇ ਕਿਹਾ ਅਸੀਂ 25 ਲੱਖ ਨੂੰ ਦੇਵਾਂਗੇ। ਬਲਿਊ ਪ੍ਰਿੰਟ ਕਿਸੇ ਕੋਲ ਵੀ ਨਹੀਂ, ਜੇ ਹੈ 25 ਲੱਖ ਵਾਲੇ ਦੱਸ ਦੇਣ ਉੱਥੇ 20 ਲੱਖ ਵਾਲੇ ਦੱਸਦੇ ਵੀ ਭਾਈ ਆਹ ਤਰੀਕਾ ਤੁਸੀਂ ਦੇ ਦਿਓ, ਉਹ ਦੱਸਿਆ ਨਹੀਂ ਕਿਸੇ ਨੇ। ਦੂਜੀ ਗੱਲ ਜਿਹੜਾ ਕਹਿੰਦੇ ਨੇ 800 ਸਕੂਲ, ਜਿੱਥੇ ਬੱਚਾ ਕੋਈ ਨਹੀਂ ਉੱਥੇ 3 ਟੀਚਰ ਲੱਗੇ ਹੋਏ ਨੇ, ਤੁਸੀਂ ਉਹਨੂੰ ਡਿਫੈਂਡ ਕਰਦੇ ਕਿਉਂਕਿ ਉਹ ਉਸੇ ਕੈਟਾਗਰੀ ਦੇ ਨੇ ਜਿਹੜੇ ਰਾਜ ਕਰਦੇ ਨੇ, ਉਹ ਦੂਜੇ ਦਾ ਬੱਚਾ ਹੀ ਬਹੁਤ ਇੰਪੋਰਟੈਂਟ, ਜਿੱਥੇ ਕੋਈ ਬੱਚਾ ਨਹੀਂ ਹੈ ਉੱਥੇ ਟੀਚਰ ਲੱਗਿਆ ਰਹੇ। ਕਹਿੰਦੇ ਇਹਨਾਂ ਦਾ ਦਾਅਵਾ ਕੋਈ ਲੀਡਰ ਬੈਂਕਰਪਟ ਨਹੀਂ ਹੋਇਆਗਾ, ਹਾਲਾਂਕਿ ਤੁਸੀਂ ਇੱਕ ਲਿਸਟ ਵੀ ਦਿੱਤੀ ਸੀਗੀ ਉਹ 'ਚ ਬੈਂਕਰਪਸੀ ਵੀ ਹੈਗੀ ਹੈ। ਉਹਦੇ 'ਚ ਪਤਾ ਕੀ, ਤੁਸੀਂ ਦੱਸ ਦਿਓ ਕੌਣ ਬੈਂਕਰਪਟ? ਮੈਂ ਦੱਸਾਂ ਵੀ ਇਹਦੇ ਲਈ ਜਿਹੜਾ ਸਿਸਟਮ ਹੈ, ਸਿਸਟਮ ਦਾ ਜਦੋਂ ਇਸ ਕਿਸਮ ਦਾ, ਉਹਦੇ 'ਚ ਪੈਦਾ ਹੋਣ ਵਾਲੇ ਪੋਲੀਟੀਕਲ ਲੀਡਰ ਵੀ ਉਹੋ ਜਿਹੇ ਹੋਣਗੇ। ਇਸ ਕਰਕੇ ਇਹ ਕੋਈ ਐਡਾ ਸਵਾਲ ਨਹੀਂ। ਕੱਲ੍ਹ ਨੂੰ ਮੈਂ ਇਹਨਾਂ ਨੂੰ ਪੁੱਛ ਦਿੰਦਾ ਵੀ ਜਿਹੜੇ ਤੁਹਾਡੇ ਲੀਡਰ ਹੈ ਉਹਨਾਂ ਦੀ ਕੱਢ ਕੇ ਇਨਕਮ ਦੇਖ ਲਵੋ, ਉਹ ਕਿਵੇਂ ਇੱਥੋਂ ਤੱਕ ਪਹੁੰਚ ਗਈ। ਇੱਕ ਦੀ ਲੈ ਲਓ, ਕੱਢ ਕੇ ਦੇਖ ਲਓ। ਇਸ ਕੈਪੀਟਲਿਸਟ ਸਿਸਟਮ ਹੈ, ਇਹ ਕੋਈ ਸੋਸ਼ਲਿਸਟ ਤੁਹਾਡਾ ਸਵਾਲ ਗਲਤ ਸੀ। ਪੁੱਛਣਾ ਇਹ ਚਾਹੀਦਾ ਸੀ ਵੀ ਕਿਸੇ ਵਿਧਾਇਕ ਦੀ ਤਨਖਾਹ ਜਿਹੜੀ ਲੇਟ ਹੋਈ ਹੈ ਕਦੇ? ਦੂਸਰੀ ਗੱਲ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਲੁਧਿਆਣਾ ਜਿਹੜਾ ਉਹ ਹੌਜਰੀ ਦੇ ਵਿੱਚ ਟੌਪ ਸੀ, ਇਸ ਕਰਕੇ ਕਿ ਉੱਥੋਂ ਹੌਜਰੀ ਦਾ ਮੈਕਸੀਮਮ ਸਮਾਨ ਜਿਹੜਾ ਸੋਵੀਅਟ ਯੂਨੀਅਨ 'ਚ ਜਾਂਦਾ ਸੀ। ਜਿਸ ਦਿਨ ਸੋਵੀਅਟ ਯੂਨੀਅਨ ਟੁੱਟ ਗਿਆ ਉਹਦਾ ਪੱਠਾ ਬੈਠ ਗਿਆ ਹੌਜਰੀ ਦਾ। ਸਾਈਕਲ ਚਾਈਨਾ ਜਾਂਦਾ ਸੀਗਾ ਰਾਜਪੁਰੇ ਤੋਂ ਅਤੇ ਲੁਧਿਆਣੇ ਤੋਂ, ਹੁਣ ਚਾਈਨਾ ਜਦੋਂ ਤੋਂ ਬਣਾਉਣ ਲੱਗ ਗਿਆ ਲੁਧਿਆਣੇ ਦੀ ਸਾਈਕਲ ਸਾਰੀਆਂ ਚੀਜ਼ਾਂ ਇੰਟਰ ਰਿਲੇਟਡ ਵੀ ਹੁੰਦੀਆਂ ਨਾ। ਇਹਨੂੰ ਇੱਕ ਤੁਸੀਂ ਚਲੋ ਛੱਡਣਾ, ਤੁਸੀਂ ਚਾਈਨਾ ਅਮੀਰ ਹੋ ਰਹੇ ਸਾਰੇ, ਕੌਣ ਨੀਲ ਗਰਗ ਸਾਹਿਬ ਤੁਹਾਡਾ ਬਹੁਤ ਧੰਨਵਾਦ। ਸਰਕਾਰ ਦਾਅਵੇ ਤੇ ਰੁਜ਼ਗਾਰ, ਸਵਾਲ ਇੱਥੇ ਆ ਕੇ ਰੁਕਦਾ ਨਹੀਂ ਪਿਆ ਗਾ। ਉਮੀਦ ਇਹੀ ਕਰਾਂਗੇ ਕਿ ਅਗਲੀ ਦੀਵਾਲੀ ਦੇ ਵਿੱਚ ਤੁਹਾਡੇ ਘਰ ਖੁਸ਼ੀ ਦੇ ਦੀਵੇ ਜਗਨ, ਪਰ ਉਮੀਦ ਘੱਟ ਜਾਪਦੀ ਹੈ ਕਿਉਂਕਿ ਜਿਹੜੀ ਬੱਤੀ ਹੈ ਦੀਵੇ ਦੀ ਉਹ ਵਾਰ ਵਾਰ ਬੁਝਦੀ ਜਾ ਰਹੀ ਹੈ। ਬਹੁਤ ਧੰਨਵਾਦ।